ਤੁਹਾਡਾ ਸਾਰਿਆਂ ਦਾ ਫਿਲਮ ਮੀਡੀਆ ਸੀ ਨਿਊਜ਼ ਚੈਨਲ 'ਤੇ ਬਹੁਤ ਬਹੁਤ ਸਵਾਗਤ ਹੈ। ਅਤੇ ਅੱਜ ਜਿਸ ਅਸੀਂ ਟੌਪਿਕ 'ਤੇ ਇਕੱਠੇ ਹੋਏ ਆ ਉਹ ਕੁਲਵਿੰਦਰ ਕੌਰ ਵਰਸਿਸ ਕੰਗਨਾ ਰਣੌਤ ਦਾ ਜਿਹੜਾ ਮਾਮਲਾ ਬਹੁਤ ਭਖਿਆ ਹੋਇਆ, ਪੂਰੇ ਦੇਸ਼ 'ਚ ਚਰਚਾ ਦਾ ਵਿਸ਼ਾ ਬਣਿਆ ਹੋਇਆ। ਅਤੇ ਮੈਮ, ਸਭ ਤੋਂ ਪਹਿਲਾਂ ਤੁਸੀਂ ਆਪਣਾ ਇੰਟਰੋਡਕਸ਼ਨ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਇਸ ਮੁੱਦੇ ਨੂੰ ਲੈ ਕੇ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਆਰਦੀਪ ਰਮਨ। ਜਿਵੇਂ ਮੈਂ ਪੰਜਾਬੀ ਗਾਇਕੀ ਦੀ ਗੱਲ ਕਰਾਂ ਤਾਂ ਹੁਣ ਤੱਕ ਬਹੁਤ ਵਧੀਆ ਗੀਤ ਜਿਹੜੇ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇ ਹੋਏ ਨੇ ਉਹ ਮੈਂ ਕਰ ਦੇ ਚੁੱਕੀ ਹਾਂ। ਅਤੇ ਜੇ ਮੈਂ ਆਪਣੀ ਸਟਾਰਟਿੰਗ ਦੀ ਗੱਲ ਕਰਾਂ ਤਾਂ ਦੂਰਦਰਸ਼ਨ ਦਾ ਪ੍ਰੋਗਰਾਮ ਜਲੰਧਰ ਦਾ ਹਿੱਟ ਪ੍ਰੋਗਰਾਮ ਨਿਸ਼ਕਾਰਾ ਜਿਹੜਾ ਆ, ਉਹ ਪ੍ਰੋਗਰਾਮ ਤੋਂ ਮੈਂ ਆਪਣੀ ਪਹਿਚਾਣ ਬਣਾ ਕੇ ਹੁਣ ਗਾਇਕੀ ਦੇ ਵਿੱਚ ਆਈ ਹਾਂ ਅਤੇ ਪੰਜਾਬੀ ਸੱਭਿਆਚਾਰ ਦੀ ਸੇਵਾ ਕਰ ਰਹੀ ਹਾਂ, ਮਾਂ ਬੋਲੀ ਦੇ ਨਾਲ ਜੁੜੀ ਹੋਈ ਹਾਂ। ਅਤੇ ਕੋਸ਼ਿਸ਼ ਰਹੇਗੀ ਕਿ ਇਸ ਜਿਹੜੇ ਟਰੈਕ 'ਤੇ ਚੱਲਦੀ ਹਾਂ ਅਤੇ ਇਹਦੇ 'ਤੇ ਚੱਲਦੀ ਰਹਾਂ ਅਤੇ ਰਹਿੰਦੇ ਸਾਹਾਂ ਤੱਕ ਮਾਂ ਬੋਲੀ ਅਤੇ ਸੱਭਿਆਚਾਰ ਦੀ ਸੇਵਾ ਕਰਦੀ ਰਹਾਂ। ਥੈਂਕ ਯੂ ਮੈਮ, ਤੁਸੀਂ ਕੀ ਕਹਿਣਾ ਚਾਹੋਗੇ? ਜੀ ਬਿਲਕੁਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹਰਦੀਪ ਕੌਰ। ਪਿਛਲੇ ਲੰਬੇ ਸਮੇਂ ਤੋਂ ਜਿੱਥੇ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਕੰਮ ਕਰ ਰਹੀ ਹਾਂ ਉੱਥੇ ਨਾਲ ਦੀ ਨਾਲ ਸਮਾਜ ਸੇਵਾ ਦੇ ਖੇਤਰ ਵਿੱਚ ਬਤੌਰ ਦਿਸ਼ਾ ਵੂਮੈਨ ਵੈਲਫੇਅਰ ਟਰੱਸਟ ਦੀ ਪ੍ਰੈਜ਼ੀਡੈਂਟ ਹਾਂ ਅਤੇ ਬਹੁਤ ਸਾਰੀਆਂ ਮਹਿਲਾਵਾਂ ਸਾਡੇ ਨਾਲ ਜੁੜੀਆਂ ਹੋਈਆਂ ਨੇ ਜਿਸ ਦੇ ਤਹਿਤ ਸਾਡੇ ਕੋਲ ਦੋ ਅਭਿਆਨ ਜਾਗ ਭੈਣੇ ਜਾਗ ਅਤੇ ਨਾਲ ਦੀ ਨਾਲ ਅਸੀਂ ਗੱਲ ਕਰੀਏ ਇੱਕ ਹੋਰ ਜਿਹੜਾ ਅਭਿਆਨ ਇਸ ਦੇ ਬਾਬਤ ਦਿਸ਼ਾ ਰੁਜ਼ਗਾਰ ਵੀ ਚਲਾਇਆ ਜਾ ਰਿਹਾ ਹੈ। ਥੈਂਕ ਯੂ ਮੈਮ। ਮੈਮ ਕੀ ਕਹਿਣਾ ਚਾਹੋ, ਆਪਣਾ ਨਾਮ ਦੱਸ ਦਿਓ। ਮੇਰਾ ਨਾਮ ਮਲਵਿੰਦਰ ਕੌਰ ਹੈ। ਸਾਰਿਆਂ ਨੂੰ ਤਾਂ ਸਤਿ ਸ਼੍ਰੀ ਅਕਾਲ। ਪਹਿਲੇ ਮੈਂ ਹਰਿਆਣਾ ਅਤੇ ਪੰਜਾਬ ਦੀ ਪ੍ਰਭਾਰੀ ਹਾਂ ਵੋਇਸ ਆਫ ਨੇਸ਼ਨ ਦੇ ਤਰਫੋਂ, ਅਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਮਾਜ ਸੇਵਾ ਥੋੜ੍ਹੀ ਥੋੜ੍ਹੀ ਕਰਨੀ ਚਾਹੀਦੀ ਹੈ ਸਾਰਿਆਂ ਨੂੰ। ਜੇ ਸਮਾਜ ਸੇਵਾ ਨਾਲ ਜੁੜੇ ਰਹਾਂਗੇ ਤਾਂ ਜ਼ਰੂਰ ਆਪਾਂ ਲੋਕਾਂ ਦੀ ਜਿਹੜੀ ਦੁੱਖ ਤਕਲੀਫ ਨੂੰ ਥੋੜ੍ਹਾ ਦੂਰ ਕਰ ਸਕਦੇ ਹਾਂ। ਠੀਕ ਹੈ, ਥੈਂਕ ਯੂ ਮੈਮ। ਸਰ ਕੀ ਕਹਿਣਾ ਚਾਹੋਗੇ? ਸਭ ਨੂੰ ਸਤਿ ਸ਼੍ਰੀ ਅਕਾਲ। सबसे पहले माई सेल्फ मिकी पेरेरा, आई एम फ्रॉम एक्स इंडियन आर्मी। सो मुझे इस प्लेटफॉर्म में बुलाने के लिए सब मीडिया साथियों के लिए थैंक यू सो मच वंस अगेन। और मैं इसके लिए इतना आभारी हूँ जो प्रेस के वजह से हम मीडिएटर के वजह से हम दुनिया को सच्चाई दिखाने के लिए जो ये आप जो कार्य कर रहे हैं उसके लिए बहुत आभारी हूँ। थैंक यू। थैंक यू सर। आप सभी लोगों से एक सीधा सा सवाल है, अगर पंजाब और पंजाबियत के बारे में बात की जाए तो आज का जो दिन है वो बहुत ऐतिहासिक है, श्री गुरु अर्जन देव जी का शहीदी दिवस है जी। तो पंजाब को लेकर क्या कहना चाहोगे, आप किस तरह देखते हो पंजाब को? ਦੇਖੋ, ਪੰਜਾਬ ਦੀ ਅਸੀਂ ਗੱਲ ਕਰੀਏ ਖਾਸ ਤੌਰ 'ਤੇ, ਜਦੋਂ ਅਸੀਂ ਪੰਜਾਬ ਦੇ ਵਿੱਚ ਵਿਚਰਦੇ ਹਾਂ ਤਾਂ ਬਹੁਤ ਗਿਣਤੀ ਜਿਹੜਾ ਧਰਮ ਆ, ਚਾਹੇ ਬਹੁਤ ਗਿਣਤੀ ਅਸੀਂ ਜਾਤੀ ਦੀ ਗੱਲ ਕਰੀਏ, ਵੱਖ ਵੱਖ ਧਰਮਾਂ ਦੇ ਵੱਖ ਵੱਖ ਜਾਤੀਆਂ ਦੇ ਜਿਹੜੇ ਲੋਕ ਨੇ ਪੰਜਾਬ ਦੇ ਵਿੱਚ ਰਹਿੰਦੇ ਨੇ। ਪੰਜਾਬ ਦੇ ਲੋਕ ਬੜੇ ਮਿਹਨਤੀ ਅਤੇ ਨਾਲ ਦੀ ਨਾਲ ਖੁੱਲ੍ਹੇ ਦਿਲ ਵਾਲੇ, ਵੱਡੇ ਦਿਲ ਵਾਲੇ ਨੇ, ਪਰ ਨਾਲ ਦੀ ਨਾਲ ਪੰਜਾਬੀਆਂ ਦੀ ਕੋਈ ਪਿਆਰ ਦੇ ਨਾਲ ਤਾਂ ਭਾਵੇਂ ਜਾਨ ਲੈ ਲਵੇ, ਪਰ ਜਿੱਥੇ ਪੰਜਾਬੀਆਂ ਦੇ ਉੱਤੇ ਕੋਈ ਧੌਂਸ ਜਮਾਉਂਦਾ ਉੱਥੇ ਫਿਰ ਪੰਜਾਬੀ ਕਦੇ ਹੀ ਨਹੀਂ ਜਾਂਦੇ। ਜੀ, ਅਤੇ ਮੈਮ ਇੱਕ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਹੁਣ ਆਪਾਂ ਮੁੱਦੇ 'ਤੇ ਆਉਂਦੇ ਹਾਂ। ਕੰਗਨਾ ਰਣੌਤ ਜਿਹੜੀ ਕਿ ਬਹੁਤ ਨਾਮੀ ਹਸਤੀ ਨੇ ਅਤੇ ਮੰਡੀ ਤੋਂ ਸਾਂਸਦ ਵੀ ਬਣ ਚੁੱਕੇ ਨੇ, ਬੀਜੇਪੀ 'ਤੇ ਸੀਟਿੰਗ ਮਤਲਬ ਸਾਂਸਦ ਨੇ, ਤੋ ਜੋ ਚੰਡੀਗੜ੍ਹ ਏਅਰਪੋਰਟ 'ਤੇ ਜੋ ਹਾਦਸਾ ਹੋਇਆ, ਕੁਲਵਿੰਦਰ ਕੌਰ ਨਾਲ ਜੋ ਗੱਲਬਾਤ ਹੋਈ, ਮਾਮਲਾ ਹੁਣ ਪੂਰੇ ਦੇਸ਼ ਦਾ ਵਿਸ਼ਾ ਬਣਿਆ ਹੋਇਆ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਦੇਖੋ ਵਿਜੇ, ਤੁਸੀਂ ਪਹਿਲਾਂ ਹੀ ਗੱਲ ਕੀਤੀ ਸਟਾਰਟਿੰਗ ਦੇ ਵਿੱਚ, ਤੁਸੀਂ ਕਿਹਾ ਕਿ ਨਾਮੀ ਹਸਤੀ, ਨਾਮੀ ਸ਼ਖਸੀਅਤ ਬਾਬਤ ਕੰਗਨਾ ਰਣੌਤ, ਤੁਸੀਂ ਕਿਹਾ ਕਿ ਕੰਗਨਾ ਰਣੌਤ ਇੱਕ ਨਾਮੀ ਹਸਤੀ, ਅਤੇ ਜਦੋਂ ਵੀ ਸਮਾਜ ਦੇ ਵਿੱਚ ਕੋਈ ਵੀ ਨਾਮੀ ਹਸਤੀ ਜਿਹੜੀ ਵਿਚਰਦੀ ਆ ਤਾਂ ਉਹਦੀ ਸਮਾਜ ਦੇ ਪ੍ਰਤੀ ਕੁਝ ਜ਼ਿੰਮੇਦਾਰੀਆਂ ਨੇ, ਖਾਸ ਤੌਰ 'ਤੇ ਉਹਦੀ ਬੋਲੀ, ਕਿ ਜਦੋਂ ਵੀ ਤੁਸੀਂ ਮੂੰਹ ਦੇ ਵਿੱਚੋਂ ਕੋਈ ਸ਼ਬਦਾਵਲੀ ਜਿਹੜੀ ਬੋਲਦੇ ਹੋ, ਕੋਈ ਸ਼ਬਦ ਕੱਢਦੇ ਹੋ, ਉਹਦਾ ਅਸਰ ਦੂਰ ਤੱਕ ਜਾਂਦਾ ਹੈ।
ਤੇ ਇਸ ਲਈ ਤੁਹਾਡੀ ਜਿਹੜੀ ਸ਼ਬਦਾਵਲੀ ਆ ਬੜੀ ਹੀ ਤਹਿਜ਼ੀਬ ਦੇ ਵਿੱਚ ਬੜੇ ਹੀ ਦਾਇਰੇ ਦੇ ਵਿੱਚ ਹੋਣੀ ਚਾਹੀਦੀ ਆ ਕਿ ਤੁਹਾਡੀ ਕਹੇ ਗਏ ਸ਼ਬਦਾਂ ਦੇ ਨਾਲ ਕਦੇ ਵੀ ਕਿਸੇ ਦੇ ਅੰਦਰ ਤੋਂ ਜਿਹੜਾ ਹੈਗਾ ਠੇਸ ਨਾ ਪਹੁੰਚੇ, ਕਿਸੇ ਨੂੰ ਸੱਟ ਨਾ ਲੱਗੇ। ਪਰ ਕੰਗਣਾ ਰਣੌਤ ਨੇ ਸਮੇਂ ਸਮੇਂ 'ਤੇ ਜਿਹੜੀ ਅੱਗ ਉਗਲੀ, ਅੱਗ ਉਗਲੀ ਪੰਜਾਬੀਆਂ ਦੇ ਲਈ, ਅੱਗ ਉਗਲੀ ਸਾਡੀਆਂ ਸਤਿਕਾਰਯੋਗ ਮਾਵਾਂ ਦੇ ਲਈ। ਅਤੇ ਫਿਰ ਕਹਿੰਦੇ ਨੇ ਜੈਸੀ ਕਰਨੀ ਵੈਸੀ ਭਰਨੀ। ਜਿਸ ਤਰੀਕੇ ਦਾ ਉਹਨੇ ਰਿਐਕਟ ਕੀਤਾ, ਜੋ ਉਹਨੇ ਐਕਸ਼ਨ ਕੀਤਾ, ਉਹ ਐਕਸ਼ਨ ਦਾ ਰਿਐਕਸ਼ਨ ਸੀ ਉਹ ਥੱਪੜ ਗੁਰਵਿੰਦਰ ਕੌਰ ਦੇ ਉੱਪਰ। ਰਮਨ ਮੈਮ, ਤੁਸੀਂ ਇਹਨਾਂ ਦੀ ਗੱਲਾਂ ਕਿੰਨਾ ਕੁ ਸਹਿਮਤ ਹੋ? ਮੈਂ 100% ਸਹਿਮਤ ਹਾਂ ਜੀ। ਦੇਖੋ, ਇੱਕ ਪੰਜਾਬਣ ਹੋਣ ਦੇ ਨਾਤੇ ਜੇ ਸਾਡੀ ਅਸੀਂ ਪੰਜਾਬੀਆਂ ਦੀ ਗੱਲ ਕਰੀਏ ਤਾਂ ਸਾਡੇ ਵਿੱਚ ਅਣਖ ਜਿਹੜੀ ਹੈ ਨਾ ਕੁੱਟ ਕੁੱਟ ਕੇ ਭਰੀ ਹੋਈ ਹੈ ਨਾ। ਅਸੀਂ ਅਣਖ ਵਾਲੀ ਕੌਮ ਜਿਹੜੀ ਹੈ ਉਹ ਗਿਣਿਆ ਜਾਂਦਾ ਪੰਜਾਬੀਆਂ ਦੀ, ਜਿਹੜੀ ਅਣਖ ਹੈ ਉਹ ਅਣਖ ਲਈ ਆਪਣੀ ਮਸ਼ਹੂਰੀ ਭੁੱਲ ਗਈ ਹੈ। ਜਦੋਂ ਸਾਡੀ ਅਣਖ 'ਤੇ ਕੋਈ ਆਂਚ ਆਏਗੀ ਨਾ ਤਾਂ ਫਿਰ ਦੇਖੋ ਇਹ ਤਾਂ ਵਾਪਰਨਾ ਸੁਭਾਵਿਕ ਹੈ ਨਾ। ਵੈਸੇ ਵੀ ਮੈਨੂੰ ਇਹ ਲੱਗਦਾ ਹੁੰਦਾ ਕਿ ਪਹਿਲਾਂ ਤਾਂ ਪੰਜਾਬੀ ਜਿਹੜੇ ਨੇ ਉਹ ਪਿਆਰ ਬਹੁਤ ਰੱਜ ਕੇ ਕਰਦੇ ਨੇ, ਪਰ ਜੇ ਉਹਨਾਂ ਦੇ ਨਾਲ ਕੋਈ ਦੁਸ਼ਮਣੀ ਕਰਦਾ ਆ ਜਾਂ ਫਿਰ ਉਹਨਾਂ ਨੂੰ ਕੋਈ ਮਾੜਾ ਚੰਗਾ ਬੋਲਦਾ, ਫਿਰ ਜਿਹੜਾ ਉਹਦਾ ਜਵਾਬ ਹੈ ਨਾ, ਫਿਰ ਉਹ ਭਾਜੀ ਜਿਹੜੀ ਪਾਉਂਦਾ ਨਾ ਉਹਨੂੰ ਚਾਰ ਗੁਣਾ ਕਰਕੇ ਮੋੜਨੀ ਸਾਨੂੰ ਆਉਂਦੀ ਹੈ। ਕੰਗਣਾ ਰਣੌਤ ਨੇ ਜਿਹੜੀ ਇੱਕ ਕਹਿ ਲਓ ਕਿ ਬਹੁਤ ਹੀ ਭੱਦੀ ਸ਼ਬਦਾਵਲੀ ਯੂਜ਼ ਕੀਤੀ ਸੀ, ਸਾਡੀਆਂ ਮਾਵਾਂ ਜਿਹੜੀਆਂ ਕਿ ਧਰਨੇ ਦੇ ਉੱਤੇ ਬੈਠੀਆਂ ਸੀ। ਦੇਖੋ, ਧਰਨਾ ਪ੍ਰੋਟੈਸਟ ਕਰਨਾ ਹਰ ਇੱਕ ਇਨਸਾਨ ਦਾ ਜਿਹੜਾ ਇਹ ਰਾਈਟ ਹੈ, ਉਹ ਆਪਣੇ ਹੱਕ ਲਈ ਪ੍ਰੋਟੈਸਟ ਕਰ ਸਕਦਾ। ਇਹ ਜ਼ਰੂਰੀ ਨਹੀਂ ਹੈ ਕਿ ਪ੍ਰੋਟੈਸਟ ਦੇ ਉੱਤੇ ਜਿਹੜਾ ਵੀ ਇਨਸਾਨ ਬੈਠਾ ਆ ਉਹ ਦਿਹਾੜੀ ਦੇ ਉੱਤੇ ਆਇਆ ਹੋਇਆ, ਠੀਕ ਹੈ। ਕਿਸੇ ਨੂੰ ਕੋਈ ਸ਼ੌਂਕ ਨਹੀਂ ਹੈ, ਇੰਨੀ ਗਰਮੀ ਦੇ ਵਿੱਚ ਜਾ ਕੇ ਅਸੀਂ ਧਰਨੇ ਲਾਈਏ, ਅਸੀਂ ਸਰਕਾਰਾਂ ਦੇ ਖਿਲਾਫ ਜਿਹੜੇ ਆ ਮੋਰਚੇ ਬੰਨੀਏ। ਜਿਹੜੀ ਉਹਨੇ ਇਹ ਸ਼ਬਦਾਵਲੀ ਵਰਤੀ ਕਿ ਜਿਹੜੀਆਂ ਇੱਥੇ ਸਾਡੀਆਂ ਮਾਤਾਵਾਂ ਬੈਠੀਆਂ ਨੇ, ਸਾਡੀਆਂ ਭੈਣਾਂ ਬੈਠੀਆਂ ਨੇ, 100 ਰੁਪਏ ਦਿਹਾੜੀ ਦੇ ਉੱਤੇ ਆਈਆਂ ਹੁੰਦੀਆਂ ਨੇ, ਠੀਕ ਹੈ। ਪਹਿਲੀ ਗੱਲ ਤਾਂ ਇੱਕ ਔਰਤ ਹੋਣ ਦੇ ਨਾਤੇ ਉਹਨੇ ਦੂਜੀ ਔਰਤ ਦਾ ਅਪਮਾਨ ਕੀਤਾ, ਠੀਕ ਹੈ। ਦੂਸਰੀ ਗੱਲ, ਉਹਨੇ ਸਾਡੇ ਪੰਜਾਬੀਆਂ ਦੀ ਅਣਖ ਨੂੰ ਵੰਗਾਰ। ਅਸੀਂ ਸਭ ਕੁਛ ਬਰਦਾਸ਼ਤ ਕਰ ਸਕਦੇ ਹਾਂ, ਪਰ ਜਦੋਂ ਗੱਲ ਸਾਡੀ ਅਣਖ 'ਤੇ ਆਉਂਦੀ ਹੈ ਫਿਰ ਇਹ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਹੈ। ਮੈਂ ਇਸੇ ਚੀਜ਼ ਨੂੰ ਲੈ ਕੇ, ਕਿਉਂਕਿ ਮੈਂ ਦੇਖੋ ਇੱਕ ਗਾਇਕਾ ਹੈ, ਇੱਕ ਕਲਾਕਾਰ ਹਾਂ, ਮੈਂ ਬੋਲ ਕੇ ਵੀ ਕਹਿ ਸਕਦੀ ਹਾਂ, ਮੈਂ ਗਾ ਕੇ ਵੀ ਕਹਿ ਸਕਦੀ ਹਾਂ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੈਂ ਇੱਕ ਗੀਤ ਰਾਹੀਂ ਪਰਿਭਾਸ਼ਿਤ ਕੀਤਾ ਸੀ। ਸੋ ਉਹ ਗੀਤ ਮੈਨੂੰ ਇਹ ਲੱਗਦਾ ਹੈ ਕਿ ਗੁਰੂ ਮਹਾਰਾਜ ਪਰਮਾਤਮਾ ਜੀ ਨੇ, ਤੁਸੀਂ ਦੱਸਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਅੱਜ ਦਿਹਾੜਾ ਹੈ, ਅੱਜ ਦਿਨ ਹੈ, ਕਹਿੰਦੇ ਵੀ ਜਿਹੜੀਆਂ ਸ਼ਹਾਦਤਾਂ ਨੇ, ਸ਼ਹੀਦੀਆਂ ਨੇ, ਇਹ ਸਿਰਫ ਪੰਜਾਬੀਆਂ ਦੇ ਹਿੱਸੇ ਆਈਆਂ ਨੇ, ਸਾਡੀ ਸਿੱਖ ਧਰਮ ਦੇ ਵਿੱਚ ਆਈਆਂ ਨੇ। ਜਿੰਨੀ ਸ਼ਹਾਦਤ ਸਿੱਖ ਧਰਮ ਦੇ ਵਿੱਚ ਹੈ ਕਿਸੇ ਧਰਮ 'ਚ ਨਹੀਂ। ਸਾਡਾ ਸਿੱਖ ਧਰਮ ਬਹੁਤ ਹੀ ਪੂਜਣ ਯੋਗ ਹੈ। ਅਸੀਂ ਗੁਰੂਆਂ, ਪੀਰਾਂ, ਪੈਗੰਬਰਾਂ, ਯੋਧਿਆਂ ਦੀ ਧਰਤੀ 'ਤੇ ਜਨਮ ਲਿਆ ਅਤੇ ਸਾਨੂੰ ਮਾਣ ਹੈ ਕਿ ਅਸੀਂ ਪੰਜਾਬੀ ਹਾਂ, ਮੈਂ ਪੰਜਾਬਣ ਹਾਂ, ਮੈਨੂੰ ਮਾਣ ਹੈ। ਸੋ ਮੈਂ ਉਸੇ ਚੀਜ਼ ਨੂੰ ਗੀਤ ਰਾਹੀਂ ਪੇਸ਼ ਕੀਤਾ ਸੀ ਔਰ ਗੁਰੂ ਮਹਾਰਾਜ ਜੀ ਨੇ 4 ਸਾਲ ਬਾਅਦ ਉਹ ਚੀਜ਼ ਜਿਹੜੀ ਹੈ ਉਹ ਅੱਜ ਪੂਰੀ ਤਰ੍ਹਾਂ ਸੱਚ ਕਰਕੇ ਦਿਖਾ ਦਿੱਤੀ ਹੈ ਕਿ ਥੱਪੜ ਕੰਗਣਾ ਦੇ ਹੁਣ ਵੱਜਿਆ ਅਤੇ ਗੀਤ ਅੱਜ ਤੋਂ 4 ਸਾਲ ਪਹਿਲਾਂ ਦਾ ਗੀਤਕਾਰ। ਤੁਸੀਂ ਸਾਰੇ ਮੇਰਾ ਸਾਥ ਦਿਓ ਨਾਲ, ਕਿਉਂਕਿ ਆਪਾਂ ਸਾਰੇ ਫੀਮੇਲ ਕਮਿਊਨਿਟੀ ਨੂੰ ਕਰ ਰਹੇ ਹਾਂ, ਕਿਉਂਕਿ ਮਾਂ ਭੈਣ ਹਰੇਕ ਦੀ ਸਾਂਝੀ ਹੁੰਦੀ ਹੈ ਨਾ। ਹੋਏ ਅਸੀਂ ਸਿਰੀ ਉੱਤੋਂ ਚੁੰਨੀਆਂ ਨਾ ਲਾਈਏ ਕੰਗਣਾ, ਹੋ ਤੇਰੇ ਜੀ ਨੂੰ ਮੂੰਹ ਨਾ ਲਗਾਈਏ ਕੰਗਣਾ, ਕੀ ਕਰੇਂਗੀ ਤੁਰੀ ਸੇ ਸਾਡੀਆਂ ਨੀ ਮਾਵਾਂ ਦੀ, ਹੋ ਬਾਜ ਮੂਰੇ ਖੜਦੀ ਨਾ ਡਾਰੇ ਕਾਵਾਂ ਦੀ, ਹੋ ਲੁੱਕ ਕੇ ਨਾ ਬੋਲਨੀ ਗਰਾਉਂਡ ਕਰ ਕੋਲ, ਤੂੰ ਲੁੱਕ ਕੇ ਨਾ ਬੋਲਨੀ ਗਰਾਉਂਡ ਕਰ ਕੋਲ, ਤੂੰ ਫੜ ਛੱਡ ਦੇ ਟਵਿੱਟਰ ਤੇ ਮਾਰਨੀ ਨੀ, ਦੱਸ ਦਿਆਂਗੇ ਹੁੰਦੀ ਆ ਕਿੱਦਾਂ ਦੀ ਸਰਦਾਰਨੀ, ਹੁੰਦੀ ਆ ਕਿੱਦਾਂ ਦੀ ਸਰਦਾਰਨੀ, ਨੀ ਦੱਸ ਦਿੱਤਾ ਹੁੰਦੀ ਆ ਕਿੱਦਾਂ ਦੀ ਸਰਦਾਰਨੀ। ਸੋ ਸਰਦਾਰਨੀਆਂ ਦੇ ਵਿੱਚ ਨਾ ਇਹ ਜਿਹੜੀ ਸਰਦਾਰੀ ਹੈ ਸਾਡੀ ਕੌਮ ਦੇ ਵਿੱਚ, ਜਦੋਂ ਸਾਡੀਆਂ ਮਾਤਾਵਾਂ ਸਾਡੀਆਂ ਭੈਣਾਂ ਨੂੰ
ਉਹਨਾਂ ਦੇ ਖਿਲਾਫ ਬੋਲਿਆ ਜਾਊਗਾ। ਦੇਖੋ ਜਿੱਦਾਂ ਦਾ ਤੁਸੀਂ ਸਾਨੂੰ ਪਰੋਸੋਗੇ ਉਹ ਤੋਂ ਚਾਰ ਗਿਣਾ ਸਾਡੇ ਤੋਂ ਲੈ ਲਓਗੇ। ਸੋ ਇਸ ਕਰਕੇ ਜਿਹੜੀ ਇਹ ਸ਼ਬਦਾਵਲੀ ਉਹਦੇ ਵੱਲੋਂ ਬੋਲੀ ਗਈ ਹੈ ਸਾਡੀਆਂ ਮਾਤਾਵਾਂ ਸਾਡੀਆਂ ਭੈਣਾਂ ਦੇ ਲਈ ਬਹੁਤ ਹੀ ਨਿੰਦਣਯੋਗ ਹੈ। ਉਸ ਤੋਂ ਬਾਅਦ ਏਅਰਪੋਰਟ 'ਤੇ ਕੀ ਹੋਇਆ, ਦੇਖੋ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਜਿਹੜੀ ਕੁਲਵਿੰਦਰ ਕੌਰ ਆ ਉਹਨੂੰ ਕਿੰਨੇ ਸਾਲ ਹੋ ਗਏ, 15-16 ਸਾਲ ਹੋ ਗਏ ਡਿਊਟੀ ਕਰਦੇ ਨੂੰ। ਈਵਨ ਦੈਨ ਡੀ ਜੀ ਪੀ ਸਾਹਿਬ ਦਾ ਬਿਆਨ ਹੈ ਕਿ ਕਦੇ ਉਹਦੇ ਖਿਲਾਫ਼ ਕੋਈ ਕੰਪਲੇਂਟ ਨਹੀਂ ਆਈ, ਠੀਕ ਹੈ। ਸੋ ਇੰਨੇ ਸਾਲਾਂ ਦੇ ਵਿੱਚ ਉਹਨੇ ਕਿਸੇ ਦੇ ਥੱਪੜ ਕਿਉਂ ਨਹੀਂ ਮਾਰਿਆ, ਕੀ ਕਾਰਨ ਰਿਹਾ ਥੱਪੜ ਮਾਰਨ ਦਾ, ਉਹ ਚੀਜ਼ ਹਲੇ ਸਾਹਮਣੇ ਨਹੀਂ ਆਈ। ਜਿੰਨਾ ਕੁ ਵੀ ਆਇਆ ਕਿ ਪ੍ਰਵੋਕ ਕੀਤਾ ਗਿਆ ਉਹਨੂੰ ਇੱਥੇ ਤੱਕ ਥੱਪੜ ਮਾਰਨ ਦੇ ਲਈ, ਤਾਂ ਇਹ ਹੋ ਸਕਦਾ ਵੀ ਜਿਹੜੀ ਸਿਚੁਏਸ਼ਨ ਉੱਥੇ ਕ੍ਰੀਏਟ ਹੋਈ ਆ ਉਹਨੇ ਥੱਪੜ ਕਿਉਂ ਮਾਰਿਆ ਉਹਦੇ, ਕਿਉਂਕਿ ਉਹ ਹਲੇ ਕਲੀਅਰ ਨਹੀਂ ਹੋਈ। ਅਗਰੈਸਿਵਨੈਸ ਸੀਗੀ ਕਿ ਹਾਂ ਸਾਡੀਆਂ ਮਾਵਾਂ ਨੂੰ ਤੂੰ ਗਲਤ ਬੋਲਿਆ, ਕਿਤੇ ਨਾ ਕਿਤੇ ਉਹ ਨਿਕਲ ਗਈ। ਪਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ, ਬੜੇ ਲੋਕਾਂ ਦੇ ਨਾਲ ਮੇਰੀ ਗੱਲ ਵੀ ਹੋਈ ਆ, ਉਹ ਕਹਿੰਦੇ ਵੀ ਥੱਪੜ ਨਹੀਂ ਸੀ ਮਾਰਨਾ ਚਾਹੀਦਾ। ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜੇ ਉਹ ਥੱਪੜ ਨਾ ਮਾਰਦੀ, ਇੱਕ ਪ੍ਰੋਟੋਕੋਲ ਹੈ ਹਰੇਕ ਏਅਰਪੋਰਟ ਦਾ, ਮੈਂ ਵੀ ਜਾਂਦੀ ਹਾਂ, ਮੈਂ ਸਾਰੀਆਂ ਕੰਟਰੀ ਵਿਜ਼ਿਟ ਕੀਤਾ ਹੋਇਆ, ਇੱਥੋਂ ਤੱਕ ਸਾਡੀਆਂ ਅੰਗੂਠੀਆਂ ਤੱਕ ਵੀ ਤਰਵਾ ਕੇ ਜਿਹੜੀਆਂ ਟ੍ਰੇ ਦੇ ਵਿੱਚ ਰੱਖ ਲਿੱਤੀਆਂ ਜਾਂਦੀਆਂ, ਠੀਕ ਹੈ। ਔਰ ਉਹ ਇੱਕ ਸਿਕਿਉਰਿਟੀ ਪਰਪਸ ਹੈ। ਮੰਨ ਲਓ ਜੇ ਉਸ ਕੁੜੀ ਨੇ ਕਿਹਾ ਵੀ ਤੂੰ ਸਿਕਿਉਰਿਟੀ ਦੇ ਪਰਪਸ ਲਈ ਆਪਣਾ ਪਰਸ ਜਾਂ ਆਪਣਾ ਮੋਬਾਈਲ ਜੋ ਵੀ ਤੇਰੇ ਕੋਲ ਹੈਗਾ ਸਾਰਾ ਕੁਛ ਰੱਖ ਦੇ, ਜੇ ਉਹ ਉਹਨੂੰ ਜਾਣ ਦਿੰਦੀ ਨਾ, ਲੈ ਮਤਲਬ ਇੱਦਾਂ ਕਰਦੀ, ਹੋ ਸਕਦਾ ਉਹਦੇ ਪਰਸ ਵਿੱਚ ਕੋਈ ਹਥਿਆਰ ਅੰਦਰ ਚਲਾ ਜਾਂਦਾ। ਅੰਦਰ ਜਾ ਕੇ ਕੰਗਣਾ ਦਾ ਜਿਵੇਂ ਨੇਚਰ ਹੈ, ਔਰ ਇੱਕ ਨਾਲ ਲੜ ਪੈਂਦੀ ਹੈ, ਅੰਦਰ ਜਾ ਕੇ ਉਹ ਕਿਸ ਨਾਲ ਲੜ ਪੈਂਦੀ, ਚੱਕ ਕੇ ਰਿਵਾਲਵਰ ਕਿਸੇ 'ਤੇ ਗੋਲੀ ਮਾਰ ਦਿੰਦੀ, ਅਤੇ ਉਹ ਸਾਰੀ ਗੱਲ ਕਿਹਦੇ 'ਤੇ ਆਉਣੀ ਸੀ, ਇਹ ਕੁਲਵਿੰਦਰ ਕੌਰ 'ਤੇ ਆਉਣੀ ਸੀ। ਅਤੇ ਰਮਨ ਮੈਮ, ਬਿਲਕੁਲ ਇੱਕ ਸਵਾਲ ਹੋਰ ਹੈ ਤੁਹਾਡੇ ਤੋਂ ਕਿ ਜਦੋਂ ਕੰਗਣਾ ਜੀ ਦਿੱਲੀ ਪਹੁੰਚੇ ਨੇ ਤਾਂ ਉਹਨਾਂ ਨੇ ਆਪਣੀ ਇੱਕ ਸਟੇਟਮੈਂਟ ਦਿੱਤੀ ਪੰਜਾਬ ਬਾਰੇ, ਇੱਕ ਹੋਰ ਅੱਗ ਫਲਾਉਣ ਵਾਲੀ ਗੱਲ ਕੀਤੀ ਉਹਨਾਂ ਨੇ, ਅਤੇ ਉਸ 'ਤੇ ਮਤਲਬ ਕਿ ਤੁਸੀਂ ਕੀ ਸਮਝਦੇ ਹੋ ਕਿ ਇੱਕ ਤੋਂ ਇੱਕ ਵੱਧਦਾ ਜਾ ਰਿਹਾ ਕੰਮ, ਜਾਂ ਇਹਨੂੰ ਰੁਕ ਜਾਣਾ ਚਾਹੀਦਾ ਸੀ? ਉਹਨਾਂ ਨੂੰ ਸਾਡੇ ਗੁਰੂ ਸਾਹਿਬ ਨੇ ਸਿਖਾਇਆ, ਕਹਿੰਦੇ ਜੇ ਜ਼ੁਲਮ ਕਰਨਾ ਪਾਪ ਹੈ ਨਾ ਤਾਂ ਜ਼ੁਲਮ ਸਹਿਣਾ ਵੀ ਪਾਪ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਨੂੰ ਇਹ ਚੀਜ਼ਾਂ ਸਿਖਾਈਆਂ ਨੇ। ਸੋ ਜੋ ਮੈਨੂੰ ਇਹ ਨਹੀਂ ਲੱਗਦਾ ਵੀ ਉਹਦੇ ਵਿੱਚ ਹੰਕਾਰ ਬੋਲ ਰਿਹਾ, ਪਰ ਇਹ ਹੰਕਾਰ ਕਿਹੜੀ ਗੱਲ ਦਾ ਆ? ਉਹ ਪੰਜਾਬੀਆਂ ਨਾਲ ਇੰਨੀ ਨਫ਼ਰਤ ਕਿਉਂ ਕਰਦੀ ਹੈ ਸਾਨੂੰ ਹਾਲੇ ਤੱਕ ਸਮਝ ਨਹੀਂ ਆਇਆ ਵੀ ਉਹ ਇੱਦਾਂ ਕਿਉਂ ਬੋਲ ਰਹੀ ਹੈ, ਐਡੀ ਗੰਦੀ ਸ਼ਬਦਾਵਲੀ ਜਿਹੜੀ ਹੈ, ਕਦੇ ਸਾਡੀਆਂ ਮਾਤਾਵਾਂ ਨੂੰ, ਕਦੇ ਸਾਨੂੰ ਅੱਤਵਾਦੀ ਦੱਸ ਰਹੀ ਹੈ, ਹੈ ਨਾ। ਮਤਲਬ ਦੇਖੋ ਇਹ ਨਿੰਦਣਯੋਗ ਗੱਲਾਂ ਨੇ, ਪੰਜਾਬੀਆਂ ਨੇ ਕਿੱਥੇ ਪੰਜਾਬੀ ਪਿੱਛੇ ਹਟੇ ਨੇ? ਜਦੋਂ ਵੀ ਪੰਜਾਬ ਦੇ ਉੱਤੇ ਮੁਸੀਬਤ ਆਈ ਹੈ, ਦੇਸ਼ 'ਤੇ ਮੁਸੀਬਤ ਆਈ ਹੈ, ਪੰਜਾਬ ਅਤੇ ਪੰਜਾਬ ਦੀਆਂ ਅਣਖੀਤੀਆਂ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ, ਭਾਵੇਂ ਕਿਤੇ ਵੀ ਆਪਾਂ ਦੇਖ ਲਈਏ, ਹੈ ਨਾ। ਹਰ ਥਾਂ 'ਤੇ ਪੰਜਾਬੀ ਤੁਸੀਂ ਦੇਖੋ, ਕਿਤੇ ਹੜ੍ਹ ਆ ਜਾਂਦੇ ਨੇ, ਕਿਤੇ ਕੋਈ ਵੀ ਇਹੋ ਜਿਹੀ ਕਰੋਪੀ ਜਿਹੜੀ ਕੁਦਰਤ ਦੀ ਆਉਂਦੀ ਆ, ਸਭ ਤੋਂ ਪਹਿਲਾਂ ਪੰਜਾਬੀ ਪਹੁੰਚਦੇ ਨੇ ਲੰਗਰ ਲੈ ਕੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਪੰਜਾਬੀ ਪਹੁੰਚਦੇ ਨੇ ਮਿਹਨਤ ਕਰਨ ਦੇ, ਉਹਨਾਂ ਦੀ ਮਦਦ ਕਰਨ ਦੇ ਲਈ, ਫਿਰ ਅਸੀਂ ਅੱਤਵਾਦੀ ਕਿਵੇਂ ਹੋ ਜਾਵਾਂਗੇ? ਖਿਡਾਰਨ ਧੀਆਂ ਨੂੰ ਵਾਲਾਂ ਤੋਂ ਫੜ ਫੜ ਕੇ ਘਸੀਟਿਆ ਜਾ ਰਿਹਾ ਸੀ। ਆਤੰਕਵਾਦ ਉੱਥੇ ਨਹੀਂ ਸੀ ਜਦੋਂ ਮਣੀਪੁਰ ਦੇ ਵਿੱਚ ਸਾਡੀਆਂ ਔਰਤਾਂ ਨੂੰ ਨੰਗੀਆਂ ਕਰਕੇ ਜਿਹੜਾ ਹੈਗਾ ਘੁਮਾਇਆ ਜਾ ਰਿਹਾ ਸੀ, ਉਦੋਂ ਆਤੰਕਵਾਦ ਨਹੀਂ ਸੀ। ਤੇ ਆਤੰਕਵਾਦ ਉਦੋਂ ਨਹੀਂ ਸੀ ਜਦੋਂ ਕੰਗਣਾ ਦੀ ਟੀਮ ਦੇ ਵਿੱਚ ਆਇਆ ਹੋਇਆ ਇੱਕ ਬੰਦਾ ਜਿਹਨੇ ਰੈੱਡ ਕਲਰ ਦੀ ਜਿਹੜੀ ਟੋਪੀ ਪਾਈ ਹੋਈ ਸੀ, ਤੇ ਉਹਨਾਂ ਦੀ ਟੀਮ ਦੇ ਵਿੱਚ ਇੱਕ ਜਿਹੜੀ ਲੜਕੀ ਆਉਂਦੀ ਆ ਉਹਦੇ ਗਰਦਨ ਦੇ ਵਿੱਚ ਧੱਫਾ ਜੜਦਾ, ਉਹ ਆਤੰਕਵਾਦ ਨਹੀਂ ਹੈ? ਆਤੰਕਵਾਦ ਪੰਜਾਬ ਦੇ ਲਈ ਤੁਸੀਂ ਕਹਿੰਦੇ ਹੋ, ਫਿਰ ਤਾਂ ਤੁਸੀਂ ਇਸੇ ਹਿਸਾਬ ਦੇ ਨਾਲ ਕੰਗਣਾ ਜੀ ਆਤੰਕਵਾਦੀ ਆਪਣੇ ਨਾਲ ਲੈ ਕੇ ਘੁੰਮ ਰਹੇ ਹੋ। ਤੇ ਜਿਹੜਾ ਪੰਜਾਬ ਦੇ ਬਾਰੇ, ਜਿਹੜਾ ਪੰਜਾਬ ਦੇ ਬਾਰੇ ਇਸ ਤਰ੍ਹਾਂ ਦਾ ਟੈਗ ਲਾਉਂਦੇ ਆ, ਇਸ ਤਰ੍ਹਾਂ ਦਾ ਨਾਂ ਦਿੰਦੇ ਆ, ਇਹਨਾਂ ਦੇ ਪਿੱਛੇ ਕੋਈ ਹੋਰ ਲੋਕ ਹੈ, ਜਾਂ ਮਤਲਬ ਕਿ ਆਪ ਹੀ ਇਹਨਾਂ ਦੇ ਜੋ ਦਿਮਾਗ 'ਚ ਆਉਂਦਾ, ਜੋ ਇਹਨਾਂ ਨੇ ਦੇਖਿਆ ਹੁੰਦਾ, ਉਹੀ ਬੋਲ ਦਿੰਦੇ ਆ? ਇਹਨਾਂ ਦਾ ਆਪਣਾ ਪਰਸਨਲ ਐਕਸਪੀਰੀਅੰਸ ਦੇਖੋ, ਕੰਗਣਾ ਜਿਹੜੀ ਆ ਨਾ ਸਿਰਫ ਰਹੀ ਆ,
ਸਿੱਧੇ ਤੌਰ 'ਤੇ ਆਪਾਂ ਗੱਲ ਕਰੀਏ, ਇੱਕ ਸਿਰਫਿਰੀ ਆ ਉਹਨੂੰ ਮਤਲਬ ਕਿ ਪਤਾ ਹੀ ਨਹੀਂ ਲੱਗਦਾ ਕਿ ਕਿਹੜੇ ਸਮੇਂ ਕਿੱਥੇ ਬੋਲਣਾ, ਕੀ ਬਿਆਨ ਦੇਣਾ ਹੈ। ਤੁਹਾਨੂੰ ਮੈਂ ਦੱਸਾਂ ਕਿ ਜਿਸ ਸਮੇਂ ਉਹਦੀ ਉਮਰ ਜਿਹੜੀ ਹਲੇ ਮਹਿਜ਼ 9 ਸਾਲ ਸੀ, ਅਤੇ ਜਦੋਂ ਉਹਦੇ ਪਾਪਾ ਨੇ ਕਿਸੇ ਗੱਲ ਦੇ ਕਰਕੇ ਉਹਦੇ ਮੂੰਹ 'ਤੇ ਥੱਪੜ ਮਾਰਿਆ, ਅਤੇ ਉਹਨੇ ਇਹ ਗੱਲ ਅੱਗੇ ਆਪਣੇ ਪਾਪਾ ਨੂੰ ਕਹੀ ਸੀ ਕਿ ਅੱਜ ਤੁਸੀਂ ਮੇਰੇ ਮਾਰ ਦਿੱਤਾ, ਅਗਲੀ ਵਾਰੀ ਮੇਰਾ ਹੱਥ ਉੱਠ ਜਾਏਗਾ। ਜਿਹੜੀ ਲੜਕੀ 9 ਸਾਲ ਦੀ ਉਮਰ ਦੇ ਵਿੱਚ ਇਸ ਤਰੀਕੇ ਦੇ ਨਾਲ ਆਪਣੇ ਬਾਪ ਨੂੰ ਇਸ ਤਰੀਕੇ ਦੀ ਸ਼ਬਦਾਵਲੀ ਬੋਲ ਸਕਦੀ ਹੈਗੀ, ਉਹਦੇ ਲਈ ਫਿਰ ਤੁਸੀਂ ਕੀ ਕਹਿ ਸਕਦੇ ਹੋ? ਕਿਉਂਕਿ ਇਹ ਇੰਟਰਵਿਊ ਬਕਾਇਦਾ ਔਨ ਰਿਕਾਰਡ ਵੱਖ ਵੱਖ ਜਿਹੜੀਆਂ ਵੈਬ ਚੈਨਲਸ ਦੇ ਉੱਤੇ ਪਈਆਂ ਨੇ। ਅਤੇ ਕਿਤੇ ਇਹ ਤਾਂ ਨਹੀਂ ਹੈ ਕਿ ਫਿਲਮੀ ਹਸਤੀ ਹੋਣ ਕਰਕੇ ਸਾਰਾ ਸਟੈਂਡ ਜਾਣ ਕੇ ਕੀਤਾ ਜਾਂਦਾ ਹੈ ਕਿ ਬਈ ਆਪਾਂ ਚਰਚਾ 'ਚ ਬਣੇ ਰਹੀਏ, ਹਿੱਟ ਰਹੀਏ, ਇਹ ਤਾਂ ਨਹੀਂ ਕੁਝ ਇਸ ਤਰ੍ਹਾਂ ਦਾ? ਤੁਸੀਂ ਦੇਖੋ ਪੱਟ ਗਈਆਂ, ਇਸ ਤਰ੍ਹਾਂ ਤਾਂ ਨਹੀਂ ਹੈ। ਫਿਲਮਾਂ ਪੱਟ ਗਈਆਂ, ਆਪਣਾ ਬੀਬੀ ਪੈਸਾ ਲੈ ਗਈ ਆ, ਲੇਕਿਨ ਉਸ ਪੈਸਾ ਲੈ ਕੇ ਜਾਣ ਦੇ ਬਾਵਜੂਦ ਉਹ ਜਿਹੜਾ ਹੁਣ ਫਿਲਮਾਂ ਦੇ ਵਿੱਚ ਹਰੇਕ ਬੰਦਾ ਜਿਹੜਾ ਕਿਸੇ ਵੀ ਫੀਲਡ ਦੇ ਵਿੱਚ ਜਾਂਦਾ ਕਹਿੰਦਾ ਕਿ ਮੈਨੂੰ ਜਿਹੜਾ ਹੈਗਾ ਅੱਗੇ ਆਉਂਦਾ ਹੋਰ ਮੇਰਾ ਚਿਹਰਾ ਜਿਹੜਾ ਚੰਗੀ ਤਰੀਕੇ ਦੇ ਨਾਲ ਦੁਨੀਆਂ ਦੇ ਵਿੱਚ ਜਾਣਿਆ ਪਹਿਚਾਣਿਆ ਜਾਵੇ। ਜਦੋਂ ਫਿਲਮਾਂ ਫਲੋਪ ਹੋ ਗਈਆਂ ਫਿਰ ਆਪਾਂ ਕੋਈ ਤਾਂ ਪਬਲਿਸਿਟੀ ਸਟੰਟ ਖੇਡਣਾ ਹੀ। ਅੱਜ ਤੁਸੀਂ ਦੇਖੋ ਕਿ ਸਿਰਫ ਮੈਂ ਹੀ ਨਹੀਂ ਇਹ ਗੱਲ ਕਹਿ ਰਹੀ, ਕਿੰਨੇ ਟੀਵੀ ਚੈਨਲ ਨੇ ਅਜਿਹੇ ਜਿਨ੍ਹਾਂ ਨੂੰ ਉਹਨੂੰ ਡਰਾਮਾ ਕਿਊਨ ਦਾ ਜਿਹੜਾ ਹੈਗਾ ਨਾਮ ਦਿੱਤਾ ਹੈਗਾ। ਡਰਾਮਾ ਕਿਊਨ 'ਤੇ ਬਹੁਤ ਸਾਰੇ ਟੀਵੀ ਚੈਨਲਸ ਨੇ ਉਹ ਡਰਾਮਾ ਕਿਊਨ ਕਹਿ ਕੇ ਉਹਦੀਆਂ ਜਿਹੜੀਆਂ ਪਿਛਲੀ ਜਿਹੜੀ ਜਿੰਨੀ ਵੀ ਹਿਸਟਰੀ ਆ, ਚਾਹੇ ਉਹਦਾ ਜਿਹੜਾ ਹੈਗਾ ਰਿਤਿਕ ਰੋਸ਼ਨ ਦੇ ਨਾਲ ਜਿਹੜਾ ਹੈਗਾ ਵਿਵਾਦ ਰਿਹਾ, ਚਾਹੇ ਉਹ ਦਲਜੀਤ ਦੁਸਾਂਝ ਦੇ ਨਾਲ ਜਿਹੜਾ ਹੈਗਾ ਵਿਵਾਦ ਰਿਹਾ ਹੈਗਾ, ਫਿਰ ਵਿਵਾਦਾਂ ਦੇ ਵਿੱਚ ਕਿੱਡੇ ਵੱਡੇ ਪੱਧਰ 'ਤੇ ਜਿਹੜੇ ਫਿਲਮੀ ਸਿਤਾਰੇ ਨੇ, ਫਿਰ ਜਦੋਂ ਥੱਪੜ ਪੈ ਗਿਆ, ਥੱਪੜ ਦੀ ਗੂੰਜ ਜਦੋਂ ਪੂਰੇ ਦੇਸ਼ ਦੇ ਵਿੱਚ ਚਲੀ ਗਈ, ਅਤੇ ਉਸ ਤੋਂ ਬਾਅਦ ਵੀ ਜਦੋਂ ਉਹਨੇ ਆਪਣੇ ਫਿਲਮ ਇੰਡਸਟਰੀ ਨੂੰ ਜਿਹੜੀ ਅਪੀਲ ਕੀਤੀ ਹੈ ਕਿ ਕੱਲ੍ਹ ਨੂੰ ਇਹ ਤੁਹਾਡੇ ਨਾਲ ਵੀ ਹੋ ਸਕਦਾ, ਉਸ ਦੇ ਬਾਵਜੂਦ ਵੀ ਕਿੰਨੇ ਕੁ ਜਿਹੜੇ ਫਿਲਮ ਇੰਡਸਟਰੀ ਤੋਂ ਲੋਕ ਉਹਦੇ ਹੱਕ ਦੇ ਵਿੱਚ ਆਏ ਨੇ, ਪਰ ਕੋਈ ਵੀ ਨਹੀਂ ਆਇਆ। ਬਿਲਕੁਲ ਬਿਲਕੁਲ, ਕੁਲਵਿੰਦਰ ਸਾਡੀ ਧੀ, ਉਹਦੇ ਲਈ ਤੁਸੀਂ ਦੇਖ ਲਓ ਕਿੰਨੀਆਂ ਕਿਸਾਨ ਜਥੇਬੰਦੀਆਂ, ਪੂਰੇ ਪੰਜਾਬੀ ਜਿਹਦੀ ਜ਼ਮੀਰ ਜਾਗਦੀ ਹੈ, ਅਤੇ ਪੂਰੇ ਦੇਸ਼ ਨੂੰ, ਨੋਟ ਓਨਲੀ ਫਰੋਮ ਪੰਜਾਬ, ਫਰੋਮ ਦਾ ਡਿਫਰੈਂਟ ਸਟੇਟਸ ਆਫ ਅਵਰ ਕੰਟਰੀ, ਸਾਰੇ ਲੋਕ ਜਿਹੜੇ ਆ ਕੇ ਨੇ ਉਹਦੇ ਬਾਬਤ ਗੱਲ ਕਹਿ ਰਹੇ ਨੇ। ਅਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਤਰੀਕੇ ਦੇ ਨਾਲ ਇੱਕ ਸਟੰਟ ਜਿਹੜਾ ਹੈਗਾ ਕੰਗਣਾ ਦੇ ਵੱਲੋਂ ਜਿਹੜਾ ਇਸ ਕਰਕੇ ਵੀ ਖੇਡਿਆ ਗਿਆ ਕਿਉਂਕਿ ਮੋਦੀ ਕੈਬਨਿਟ ਬਣਨੀ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਉਹਨੂੰ ਲੱਗਿਆ ਵੀ ਕਿਤੇ ਨਾ ਕਿਤੇ ਹੋ ਸਕਦਾ ਹੈਗਾ ਇਹ ਕਰਦੇ। ਦੂਜੀ ਇੱਕ ਫਿਲਮ ਆ ਰਹੀ ਹੈਗੀ ਇੰਦਰਾ ਗਾਂਧੀ ਵਾਲੀ, ਜਿਹਦੇ ਵਿੱਚ ਉਹਨੇ ਇੰਦਰਾ ਗਾਂਧੀ ਦਾ ਜਿਹੜਾ ਹੈਗਾ ਰੋਲ ਨਿਭਾਇਆ, ਉਸ ਨੂੰ ਜਿਹੜਾ ਹੈਗਾ ਫਿਲਮ ਨੂੰ ਇੱਕ ਤਰੀਕੇ ਦੇ ਨਾਲ ਪ੍ਰਮੋਸ਼ਨ ਦਵਾਉਣ ਦੇ ਲਈ, ਉਹ ਤਾਂ ਕਿ ਉਹ ਜਿਹੜੀ ਫਿਲਮ ਪਿਛਲੀਆਂ ਬਾਰੇ ਸਬਸੇ ਪਹਿਲੇ ਮੈਂ ਇੱਕ ਸੀ ਐੱਸ ਐੱਫ ਕੇ ਕੌਂਸਟੇਬਲ ਕੁਲਵਿੰਦਰ ਕੌਰ ਮੈਡਮ ਕੋ ਕਾਫੀ ਮਤਲਬ ਰੈਸਪੈਕਟ ਕਰਤਾ ਹੋ, ਕਿਉਂਕਿ ਵੋ ਇੱਕ ਬੀਂਗ ਲੇਡੀ 15-16 ਸਾਲ ਸਰਵਿਸ ਕਰਤੇ ਹੋਏ, ਦੋ ਬੱਚੇ ਕੀ ਮਾਂ ਹੋਤੇ ਹੋਏ ਡਿਊਟੀ ਕਰ ਰਹੇ ਹੈ, ਉਨਕੇ ਪਰਿਵਾਰ ਕੇ ਉਨਕੇ ਹਸਬੈਂਡ ਵੀ ਵੋ ਡੌਗ ਸਕੁਆਡ ਮੇ ਹੈ ਡਿਊਟੀ ਕਰ ਰਹੇ ਹੈ, ਔਰ ਉਨਕੇ ਬ੍ਰਦਰ ਵੀ ਸੁਣਨੇ ਮੈਂ ਆਇਆ ਤਾ ਕ੍ਰਿਸ਼ੀ ਔਰ ਆਪਣਾ ਕਿਸਾਨ ਅੰਦੋਲਨ ਕੇ ਅੰਦਰ ਵੀ ਉਹਨੇ ਬਹੁਤ ਆਪਣਾ ਯੋਗਦਾਨ ਕਰ ਲਿਆ ਹੈ। ਜੇ ਜਵਾਨ ਜੇ ਕਿਸਾਨ ਨਾਰਾ ਹੈ ਉਹ ਸਭ ਦੁਨੀਆ ਭੁੱਲ ਗਈ। ਅਬ ਆਤੇ ਹਮ ਲੋਕ ਕੰਗਨਾ ਰਣਾਵਤ, ਵੋ ਇੱਕ ਲੇਡੀ ਕੇ ਨਾਮ ਸੇ ਕੋਈ ਵੀ ਇੰਸਪਿਰੇਸ਼ਨ ਸੇ ਕੋਈ ਵੀ ਬੱਚੇ ਆਗੇ ਨਹੀਂ ਬੜ ਸਕਤੇ, ਕਿਆ ਉਨਕੇ ਅੰਦਰ ਕੋਈ ਐਸਾ ਕੋਈ ਖੂਬੀਆਂ ਹੈ ਕਿ ਉਨਕੋ ਹਮ ਲੋਕ ਇੰਸਪਿਰੇਸ਼ਨ ਕੇ ਜੈਸੇ ਬੱਚੋਂ ਕੋ ਸਿਖਾ ਹੈ। ਮੈਡਮ ਨੇ ਬਹੁਤ ਅੱਛੇ ਤਰੀਕੇ ਸੇ ਹਮ ਸਬਕੋ ਬਤਾ ਦਿਆ ਹੈ, ਇਨ ਦਾ ਏਜ ਆਫ 9th, ਇਨ ਦਾ ਏਜ ਆਫ 15, ਇਸਕੇ ਇਲਾਵਾ
इंटरनेट के अंदर इतने देर सारे कंगना रनौत की खुद की स्टेटमेंट से वो खुद अपने आप को कह रही है कि मैं चरस पीती थी, मैं मुंबई इंडस्ट्री के अंदर ऐसे गलत काम में इन्वॉल्व हो चुकी थी, मैं भी गलत कर रही हूँ और मुझसे भी गलत करवा रहे हो, मैं भी गलत करवा रही हूँ। तो एक ऐसे लेडी की जो मद्देनजर रखते हुए हम हिंदुस्तान के अंदर हम कहीं ऐसे लेडी को प्रमोट नहीं करना चाहते। अगर हम प्रमोट करना चाहते हैं तो सीएसएफ की एक लेडी है वो देखो अपनी ट्रेनिंग, उसकी बेसिक ट्रेनिंग करते हुए, एडवांस ट्रेनिंग करते हुए एक डिसिप्लिन के साथ 15-16 साल के साथ, कहते हैं हथियार तो इससे बड़े बड़े हथियार के साथ उसने ड्यूटी दिया है। हालांकि ये जो है चंडीगढ़ एयरपोर्ट स्टेशन के अंदर यहाँ पे एक पैसेंजर है और इनके साथ एक कोऑर्डिनेशन के साथ ड्यूटी करना चाहिए। अगर ड्यूटी के दौरान 8-10-12 घंटा ड्यूटी बच्चे छोड़ के वो ड्यूटी कर रहे हैं, अगर किसी ने कह दिया, अगर ऑफिसर ने कह दिया कि उसकी पर्स क्यों नहीं चेक किया, उसकी मोबाइल क्यों नहीं चेक किया, उसके बाद कल को उसकी नौकरी के पीछे। अच्छा, दूसरी बात, ये कंगना की जो स्टेटमेंट है हम सबको पता है 100-100 टके की है, ये टके की है 100-100 रुपए में ये महिला आते हैं, क्या वो लेडी नहीं है? हाँ, ये दे बारे में कुछ कहना चाहूंगी। जी, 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 अपनी जेडी किसान दिया जेडिया लेडीज किसानी लेडिया है वो अधिया किसान है, वो अन्नपूर्णा है, वो साडे लई अन्न उगाण च उन्ना ही हिम्मत करदी है जिन्ना की किसान करदे है। ਉਹ ਦਿਨ ਰਾਤ ਧੁੱਪਾਂ ਤੇ ਤਪ ਕੇ ਆਪਣੇ ਆਦਮੀਆਂ ਦੇ ਨਾਲ ਕੰਧੇ ਦੇ ਨਾਲ ਕੰਧਾ ਮਿਲਾ ਕੇ ਕੰਮ ਕਰਦੀਆਂ, ਉਹ 100-100 ਰੁਪਏ ਪਿੱਛੇ ਨਹੀਂ ਆਉਂਦੀਆਂ ਹੈਗੀਆਂ, ਜਿਹੜੇ ਅੰਨ ਉਗਾ ਕੇ ਦੂਸਰਿਆਂ ਨੂੰ ਖਵਾਉਂਦੀਆਂ ਹੈਗੀਆਂ। ਤੇ ਉਹਨਾਂ ਨੂੰ ਪੁੱਛੋ ਜਿਹੜੇ ਕਿ 5-star ਦੇ ਵਿੱਚ ਅੰਨ ਆਰਾਮ ਨਾਲ ਖਾ ਲੈਂਦੇ ਆ, ਲੇਕਿਨ ਧੁੱਪ ਮੀਂਹ ਤੇ ਝੱਖੜ ਦੇ ਵਿੱਚ ਜਿਹੜੀਆਂ ਖੜ ਕੇ ਆਪਣਾ ਕੰਮ ਕਰ ਰਹੀਆਂ ਹੈਗੀਆਂ, ਉਹਨਾਂ ਦੇ ਉੱਪਰ ਇਸ ਤਰ੍ਹਾਂ ਦਾ ਇਲਜ਼ਾਮ ਲਗਾਉਣਾ ਇੱਕ ਬਹੁਤ ਘਟੀਆ आप भी मानते हो एग्रेसिव किया गया? हाँ जी मान के चल लीजिए, मैं वही कह रहा हूँ, एक व्यक्ति ड्यूटी में रहता है वो अपने 8-10-12 घंटा ड्यूटी के दौरान कोई भी गलती नहीं होना चाहिए। अगर वो गलती किया सिक्योरिटी पर्पज के ऊपर, फिर वो सिक्योरिटी कहने का मतलब ही नहीं रहा है। मैम ने बहुत अच्छे से मतलब अब्रॉड भी जाके आ चुके हैं, हम लोग को सबको पता है बेल्ट उतरना है, शूज उतरना है, रिंग्स रिमूव करना, ये एक प्रोटोकॉल भी है, और दूसरी अगले पैसेंजर्स की ये सुविधा है। मैम ने सही किया, कुछ हथियार भी हो सकता है, कुछ ड्रग्स भी हो सकता है, कुछ भी हो सकता है, हमने ढेर सारे इसे देख चुके जो सेलिब्रिटीज है अपने नाम के बलबूते पे, दुबई जैसे कंट्री से, मैं नाम नहीं लेना चाहता हूँ, जैसे जहां पे कुछ चीज सस्ता है वहां कंट्री से इंपोर्ट और एक्सपोर्ट की करते इलीगली तरीके से, हम सबको पता है इंटरनेट के अंदर ढेर सारे चीजें। दूसरी बात है कंगना के अंदर मैम ने कहा मुताबिक अहंकार जैसे, ऐसा क्या बात है, और कहती है कि मैंने पद्मश्री जैसे एक अवार्ड, इन्होंने ऐसा क्या काम किया है, इन्होंने ऐसा क्या काम किया है हिंदुस्तान के अंदर, कहती है मैं मोदी परिवार। अच्छा, मोदी परिवार है तो सबको पद्मश्री अवार्ड मिलेगा क्या? ये क्या तरीका है? हमारे हिंदुस्तान के अंदर ऐसे ऐसे महिला है जिन्होंने ढेर सारे बलिदान दिया हुआ है, उनकी नाम क्यों नहीं आ रहा है? अब कहने का मतलब है मणिपुर के अंदर जो लेडी के साथ जो हादसा हुआ है वो भी डिफेंस बैकग्राउंड से है, क्या एक डिफेंस बैकग्राउंड को कोई देखभाल नहीं करने वाला है? जय जवान जय किसान कहाँ चला गया? दूसरी बात है कि
अगर ये नेता बन गई है इसकी बोल चाल वाकई इतना अच्छा होना चाहिए। अगर हम जैसे कुदरत के साथ हम पानी भी पीते तो पानी को भी थैंक्स कह के पीते तो हमारी बॉडी में लगता है। अगर आप सामने एक गवर्नमेंट जो सर्वेंट है जो सिक्योरिटी ऑफिसर जो कड़ी है उसको कॉपरेट करो और आपकी वाकई ऐसा था, पहले भी ऐसा था, अभी भी ऐसे है, जाते जाते कह रही है पंजाब आतंकवादी। ये क्या जानती है आतंकवादी के बारे में, कभी आतंकवादी से मिली है जानती है? और जो ये जो गुंडागर्दी कर रहे हैं इसको क्या कहेंगे फिर? अच्छा पंजाब के अंदर, वैसे मैं बेसिकली माय बर्थ है मैं कर्नाटक स्टेट से है, मैंने पंजाब के अंदर 2000 के अंदर आया हुआ है, उस दिन ही मैं फैसला किया है, क्योंकि हम इतिहास के अंदर पंजाब के जो इतिहास पढ़ते रहेंगे हम हमारी एज खत्म हो जाएगा मगर इतिहास के अंदर बहादुरों का नाम इतना देर से रहा है। कंगना रनौत क्या एक रानी का कौन सी फिल्म करने लग गई थी, झांसी की रानी, क्या असली में झांसी रानी बने? ये एक्टर है, ये एक्टर है। झांसी दी रानी का रोल करना बड़ा सौखा है लेकिन झांसी दी रानी बनना सौखा नहीं है। साडे पंजाब दे विच चप्पे चप्पे ते झांसी दी रानियां खड़ियां ने क्योंकि हर घर दे विच इक किसान दी किसान है, हर घर दे विच जवान है, हर घर दे विच तुसी इक घर छड के नहीं हर घर दे विच इक जवान निकलेगा, हर घर दे विच किसान है ते किसानां तो किते ना किते बैकग्राउंड सारे जिन्ने भी शहर च रहंदे आ उहनां दे वी नाल जुड़े होए आ, सारे किसान उहनां दे परिवार च किसान हैगे आ, ते जे तुसी उहनां नूं अनुगाण वाले नहीं जे तुसी आतंकवाद या उग्रवादी कहोगे ते उह तां सारे सारिआं दा पेट भरन दा काम कर रहे ने। ते इक ना पंजाब दी इक खासियत इह है कि उह माफ करना जानदा, ਉਹ ਮਾਫ ਕਰਦਾ, ਇੱਕ ਵਾਰੀ ਮਾਫ ਕਰੇਗਾ, ਦੋ ਵਾਰੀ, ਤਿੰਨ ਵਾਰੀ, ਲੇਕਿਨ ਫਿਰ ਜੇ ਤੁਸੀਂ ਬਾਰ ਬਾਰ ਉਹਨੂੰ ਮੰਗਾਰੋਗੇ ਨਾ ਫਿਰ ਉਹ ਹੱਥ ਫੜ ਲੈਣਗੇ। ਇਹ ਨਾ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਨਾਂ ਨੂੰ ਨਾ ਗੁੱਸਾ ਦਿਖਾਇਆ ਗਿਆ, ਉਹਨਾਂ ਨੂੰ ਗੁੱਸਾ ਦਿਲਾਇਆ ਗਿਆ ਹੋ ਸਕਦਾ ਹੈ ਕਿ ਡਿਊਟੀ ਦੇ ਦੌਰਾਨ ਉਹਨਾਂ ਨੂੰ ਕਿਹਾ ਸੀ, ਮੈਂ ਮੈਨੂੰ ਸੁਣਨ ਚ ਆਇਆ ਕਿ ਕੌਰ ਮਤਲਬ ਪਹਿਲੇ ਕੌਰ ਇੰਡੀਕੇਟ ਕਰਕੇ ਉਹਨਾਂ ਨੇ ਕਿਹਾ ਤੁਸੀਂ ਤਾਂ ਖੁਦ ਖਾਲਿਸਤਾਨੀ ਜਾਂ ਉਗਰਵਾਦੀ ਇਸ ਤਰ੍ਹਾਂ ਦੀ ਕੁਛ ਕਹੀ ਗਈ ਹੈ, ਤੇ ਜੇ ਕੋਈ ਡਿਊਟੀ ਤੇ ਖੜਾ ਹੈ ਪਤਾ ਨਹੀਂ ਹਾਂ ਵਰਦੀ ਪਹਿਨ ਕੇ ਤੇ ਉਹਨੂੰ ਤੁਸੀਂ ਇਸ ਤਰ੍ਹਾਂ ਦਾ ਕਹਿ ਨਹੀਂ ਸਕਦੇ। ਹੋ ਸਕਦਾ ਉੱਥੇ ਦੀ ਸਿਚੁਏਸ਼ਨ ਕੀ ਸੀ, ਉਹ ਕਿਸ ਸਿਚੁਏਸ਼ਨ 'ਚ ਕੀਤਾ ਗਿਆ ਹੈਗਾ ਇਹ ਕੰਮ। ਵਿੱਕੀ ਸਰ ਇੱਕ ਤੁਹਾਡੇ ਤੋਂ ਇੱਕ ਸਿੱਧਾ ਸਵਾਲ ਹੋ ਰਿਹਾ ਹੈ ਕਿ ਤੁਸੀਂ ਆਰਮੀ ਤੋਂ ਜੀ ਤੇ ਕਰਨਾਟਕ ਤੋਂ ਤੁਸੀਂ ਪੰਜਾਬ ਆਏ, ਪੰਜਾਬ ਆ ਕੇ ਇੱਕ ਸਿੱਖ ਫੈਮਿਲੀ ਨਾਲ ਮਤਲਬ ਕਿ ਵਿਆਹ ਵੀ ਕੀਤਾ ਜੀ, ਤੇ ਜਿਹੜੇ ਲੋਕ ਪੰਜਾਬ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਅੱਤਵਾਦੀ ਜਾਂ ਉਗਰਵਾਦੀ ਕਹਿੰਦੇ ਉਹਨਾਂ ਨੂੰ ਸਿੱਧਾ ਜਿਹਾ ਜਵਾਬ ਕੀ ਹੈ ਤੁਹਾਡੇ ਕੋਲ? ਦੇਖੀਏ ਜੀ ਮੈਨੇ ਇੱਕ ਹੀ ਫੈਸਲਾ ਲਿਆ ਹੈ, ਮੈਨੇ ਜੋ ਸਾਂਸ ਲੇਤੇ ਹੋਏ ਜਨਮ ਲਿਆ ਉਹ ਧਰਤੀ ਹੈ ਕਰਨਾਟਕ ਹੈ ਔਰ ਆਖਰੀ ਔਰ ਅੰਤਿਮ ਸਾਂਸ ਲੈ ਲੂੰਗਾ ਉਹ ਹੈ ਪੰਜਾਬ। ਇਸਕੇ ਪੀਛੇ ਬਹੁਤ ਢੇਰ ਸਾਰੇ ਰੀਜ਼ਨ ਹੈ, ਅਗਰ ਹਮੇ ਕੁਛ ਵੀ ਨਹੀਂ ਹੈ ਤੋ ਪੰਜਾਬ ਕੇ ਕਲਚਰਸ ਕੋ ਪੰਜਾਬ ਕੀ ਜੋ ਗੁਰਦੁਆਰਾ ਮੈਂ ਜਾ ਕੇ ਆਪ ਸੁਬਹੇ ਸੇ ਲੈ ਕੇ ਸ਼ਾਮ ਤੱਕ ਬੈਠੀ ਹੈ, ਵਹਾਂ ਪੇ IAS ਆਫਿਸਰ ਆਤੇ ਹੈ, IPS ਆਫਿਸਰ ਆਤੇ ਹੈ, ਬੜੇ ਬੜੇ ਲੈਵਲ ਕੇ ਆਫਿਸਰ ਆ ਕੇ ਸ਼ੁੱਧਤਾ ਕੇ ਸਾਥ ਜੋ ਰੱਬ ਕੇ ਸਾਹਮਣੇ ਝੁੱਕ ਕੇ ਲੋਗੋ ਕੀ ਸੇਵਾ ਕਰਤੇ ਔਰ ਇਵਨ ਹਮਨੇ ਦੇਖਾ ਹੁਆ ਹੈ ਇੱਕ ਪੂਰੇ ਹਿੰਦੁਸਤਾਨ ਕੇ ਅੰਦਰ ਇੱਕ ਰਾਜ ਐਸਾ ਹੈ वो है पंजाब। दूसरा दिल्ली में भी है, जहां जहां पे भी गुरुद्वार है उसके आसपास के लोग चाहे पक्षी हो चाहे जानवर हो चाहे वो इंसान हो चाहे वो गोली काम वाले चाहे कोई भी हो भूखा नहीं रहेंगे, रहने के लिए जगह भी मिलेगा। ऐसे स्वर्ण जैसे जगह को इन लोग जो आतंकवादी कहेंगे तो इन लोग के अंदर ये खुद आतंकवादी है इसीलिए लोगों को ऐसे कहते हैं। पंजाब की जो दृढ़ता और वीरता के अंदर मैं पंजाब रेजिमेंट के साथ भी नौकरी किया हुआ है, सिख रेजिमेंट क्या इनके अंदर जो दिलेर है जो ये जो दिलेर है अपने आप को बलिदान दे के अपने साथियों को बचा के लेने वाला जो एक गुण है वो पंजाबियों के अंदर है। ये नहीं है कि मेरे
परिवार पंजाब से आते हैं, सिख फैमिली से, मैंने हर एक पंजाब सिख फैमिली के साथ मेरा वन टू वन आना जाना होता है। और इतिहास देख लीजिए, और पंजाब के अंदर इतने लोग अपने आमदनी का कुछ हिस्सा अपने दसवंत करना है, एक अच्छा शिष्टाचार है। कंगना रनावत जैसे के साथ क्या शिष्टाचार देख के मुझे डर लग रहा है। हमारे अभी 8-10-12 साल की लड़कियां हैं, छोटे छोटे बच्चे, और हम लोग देख रहे हैं चंडीगढ़ में कंगना को फॉलो करके गाड़ी के साथ, मतलब वो कंगना के फॉलोअर्स है। इसीलिए कंगना को अपने कुछ मंत्री बन रही है, तो अच्छा कुछ बन के जो लोगों को इंस्पिरेशन वाला वीडियो डाले, ना कि इसकी पूरी वीडियो डिलीट करना चाहिए। इसको कपड़े पहनने का तमीज नहीं है, बोलने का तमीज नहीं है। और ये जैसे कि जो ये बीजेपी जैसे जो बड़े लेवल के जो पार्टी को ये अपना रिप्रेजेंटेटिव करती है, तो ऐसा बीजेपी के अंदर लीडर इसे कुछ क्यों नहीं कहते। मैं बीजेपी के लीडर्स के साथ भी कहते, अगर हमारे पार्टी के अंदर कोई गलत कर रहे, गलत बोल विचार कर रहे हैं, ये पहले भी गलत बोल चुके, इसको बोलने का तरीका नहीं पता है। सबसे पहले ये अगर एमपी बन रही है तो इसको पहले स्पीकिंग स्किल्स को बढ़ाना पड़ेगा। दूसरी बात है, ये मंत्री वाले जगह पे जा रहे हैं, हमने हिमाचल हो गया और कुछ पहाड़ी एरिया में हमने भी सर्विस किया, जैसे कि जम्मू कश्मीर के अंदर सिविल गुस्से के वजह से, राजनीति मंत्रियों के साथ गुस्से के वजह से हमारे ऊपर पत्थर फेंका, फिर भी हमने नीमी होके सिविल के साथ मिलकर चलते, यही एक प्रोटोकॉल होता है। गलती पॉलिटिशियन करते हैं और नुकसान उसका आर्मी को होता है। जी बिल्कुल, जी बिल्कुल, जैसे कि जो वहां पे वो क्या चाहते हैं क्या नहीं चाहते, हम अपने ड्यूटी के अंदर बिल्कुल दृढ़ता और निष्ठता के साथ लोगों की भला के लिए खड़े रहते, हमारे पर पत्थर भी बरसाया तब भी हम भागे नहीं है। तो कहने का मतलब है कि जो कंगना जैसे लेडी को अगर थप्पड़ मार भी दिया तो देखो उसको इतना बड़ा इश्यू नहीं करना चाहिए, क्योंकि वो ऑन ड्यूटी वर्दी वाले, उसको इसने कॉपरेट नहीं किया है, और पुराना कुछ इसकी स्टेटमेंट्स के वजह से इसको थप्पड़ मिल गया, तो इसको इतनी बड़ी बवाल करने की जरूरत नहीं है। हालांकि पुणे के अंदर एक बच्चा 17-18 साल का दो जान निकाल दिया, उसके बाद उसको बैकग्राउंड पॉलिटिकल सपोर्ट बोलते हैं ऐसे लिख के उसको माफ कर दो। तो कुलविंदर कौर ने भी कोई वर्दी पहनी हुई थी ड्यूटी के दौरान, उसने गलती किया था। कंगना का इसमें 200% गलती है, क्योंकि वो अपने जो अहंकार से पर्स नहीं दिया, अगर मोबाइल नहीं दिया उस ड्यूरेशन में, अगर इसने बोल दिया, और नाम देख के भी हमारे मिसेस ने भी बोल दिया कि जैसे ही कहीं पे भी पंजाब, पिछले बार एक पुलिस आईपीएस ऑफिसर्स को भी ऐसे आवाज दिया था पीछे से, ओ आप खालिस्तानी है बोल के, ये बहुत गलत है। मैं पूरे हिंदुस्तान के सारे साथी भाई बंधु चाहे सर्वधर्म को मैं रिक्वेस्ट करता हूँ, कभी पंजाब को आतंकवादी कहना नहीं है, खालिस्तानी कहना नहीं है। ये अपना जो कार्य पूरा कर रहे हैं, क्या आप लोग कर रहे हो, जरा अपने अंदर जान के देख लो। कोविड जैसे वर्ल्ड वाइड जगह के अंदर एक एक अन्न के कत्र पहुंचा के हर भूखे के लिए उन्होंने अपना स्वस्थ नहीं देखा, उन्होंने अपने स्वस्थ नहीं देखा परिवार ने। तो मैं किसी को भी कहता हूँ, प्लीज दोबारा कोई भी हिंदुस्तान के अंदर पंजाब को खालिस्तानी और आतंकवादी वाला दर्जा नहीं देना है, नहीं बोलना है, ये गलत होता है। अगर सिख फैमिली दृढ़ता और वीरता देश प्रेमी के लिए काम कर रहे हैं, उनको हम सपोर्ट करेंगे। आप सबको पता है पंजाब एक बहुत दृढ़ता और वीरता वाला देश है और राज्य है। मैं तो इसी धरती के अंदर अपनी अंतिम सांस लेके यहीं से चले जाऊंगा, और मेरे सामने अगर कोई पंजाबियों को अगर गलत कुछ कहेगा तो मैं तो छोड़ने वाला नहीं हूँ। मैं इंडियन आर्मी से बिलोंग करता हूँ, मेरा ट्रेनिंग सही है, मेरा डिसिप्लिन सही है,
अगर कोई किसी को आतंकवादी के बारे में पता करना है वो जाके जम्मू में 7 दिन 7 रात आर्मी के साथ ड्यूटी दे देंगे, नहीं जब तक वो 7 दिन 7 रात ड्यूटी नहीं देखेंगे तब तक वो आतंकी बारे में नहीं बोलेंगे, खास करके पंजाब को। मालक ने तेरा यह भुलेखा है कि वह जो बैठिया ने दिहाड़ी से आने वाली ने यह भुलेखा अपना दूर कर दी क्योंकि कई कई किलिया मालिक ने सारिया जो मावा भैन के ना दी जी गल की थप्पड़ वाली एक तो थप्पड़ सी जिहदी गूंज पूरे देश के गूंजी आ एक वह थप्पड़ जिहड़ा उहदी ही टीम के आई उहदे ही बंदे वालों जिहड़ा एक लड़की ने मारिया जांदा वह अनगौलिया क्यों दूहरे मापदंड क्यों कानूनी प्रक्रिया जिहड़ी हैगी सारे दे लई इक्को जिही लेकिन उसदे दूहरे मापदंड क्यों कार्रवाई कर दी कुलविंदरा कौर के उत्ते 323 की धारा ला दी 341 की आती जिहड़ियां धारावां उहदे विरुद्ध बनदियां भी नहीं सी क्योंकि उहदे विच मैडिकल होना बेहद लाजमी सी कंगना का की मैडिकल करवाया गया ना दी ना एक मिनट कंप्लीट करन दो ना दी ना 341 धारा नहीं सी बनदी कंगना के उत्ते ऑन ड्यूटी जिहड़ा वर्दी के विच सीगी कुलविंदर कौर उहदे उत्ते विघन पाउण दे लई कीड़ी जिहड़ी हैगी धारा लगाई गई है कोई नहीं लगाई गई। बिल्कुल ठीक है रमन मैम तुहाडे ते इस सवाल का जवाब लवांगे कि मतलब वन साइडेड कार्रवाई क्यों हुई है इहनूं किस तरह देखदे हो तुसीं? ये देखो मैं तो पहले यही कहना चाहती सी कि जे आपां कहने आ कि असी एक बिल्कुल स्पष्ट जिहा कानून सब लई सांझा आ जे कुलविंदर कौर ते कार्रवाई कीती गई उहदे ते परचा दर्ज कीता गया ते कंगना ते क्यों नहीं? ਸਾਨੂੰ ਪੰਜਾਬੀਆਂ ਨੂੰ ਸ਼ਰੇਆਮ ਖਾਲਿਸਤਾਨੀ ਕਹਿ ਰਹੀ ਹੈ ਸ਼ਰੇਆਮ ਠੀਕ ਹੈ ਅਤੇ ਉਹਦੇ 'ਤੇ ਪਰਚਾ ਕਿਉਂ ਨਹੀਂ ਦਰਜ ਹੋਇਆ ਕਿਉਂ ਉਹਦੇ 'ਤੇ ਕਾਰਵਾਈ ਨਹੀਂ ਹੋ ਰਹੀ ਇੱਕ ਵਾਰੀ ਨਹੀਂ ਦੋ ਵਾਰੀ ਨਹੀਂ ਹੁਣ ਮੈਨੂੰ ਇਹ ਦੱਸੋ ਇਹ ਉਸ ਏਅਰਪੋਰਟ ਦੇ ਉੱਤੇ ਜੇ ਉਹਦੇ ਟੈਗ ਲੱਗਿਆ ਕਿ ਉਹ ਕੌਰ ਹੈ ਕੰਗਣਾ ਨੂੰ ਕੌਰ ਦਾ ਇਤਿਹਾਸ ਪਤਾ ਕਿ ਕੌਰ ਦਾ ਮਤਲਬ ਕੀ ਹੈ ਹੈ ਨਾ ਤੁਸੀਂ ਕੌਰ ਦੇਖੇ ਖਾਲਿਸਤਾਨੀ ਮੈਂ ਕੰਗਣਾ ਨੂੰ ਕਹਿਣਾ ਚਾਹੁੰਦੀ ਹਾਂ ਜੇ ਤੂੰ ਖਾਲਿਸਤਾਨੀ ਦੇਖਣੇ ਨੇ ਜਾਂ ਤੂੰ ਅੱਤਵਾਦੀ ਦੇਖਣੇ ਨੇ ਜਿਸ ਤਰ੍ਹਾਂ ਸਰ ਨੇ ਕਿਹਾ ਨਾ ਕਿ 7 ਦਿਨ ਉੱਥੇ ਰਹਿ ਗਿਆ ਫਿਰ ਤੈਨੂੰ ਪਤਾ ਲੱਗੇਗਾ ਕਿ ਅੱਤਵਾਦੀ ਕੀ ਹੁੰਦੇ ਨੇ ਦਿਨ ਕੱਟਣਾ ਠੀਕ ਹੈ ਨਾ ਫਿਰ ਤੂੰ ਬੋਲੇਂਗੀ ਕਿ ਹਾਂ ਫਿਰ ਭੱਜੀ ਤੂੰ ਪੰਜਾਬੀਆਂ ਕੋਲ ਨਾ ਆਈ ਨਾ ਤਾਂ ਮੇਰਾ ਨਾਮ ਬਦਲਦੀ ਠੀਕ ਹੈ ਸੋ ਕਾਰਵਾਈ ਪ੍ਰਾਪਰ ਹੋਣੀ ਚਾਹੀਦੀ ਹੈ ਕੰਗਣਾ ਦੇ ਉੱਤੇ ਵੀ ਜਿਹੜੀ ਕਾਰਵਾਈ ਬਣਨੀ ਚਾਹੀਦੀ ਦੇਖੋ ਜਿਵੇਂ ਸਰ ਨੇ ਕਿਹਾ ਕਿ ਉਹ ਡਿਊਟੀ 'ਤੇ ਹੈ ਆਪਾਂ ਆਪਣੀ ਪੰਜਾਬ ਦੀ ਪੁਲਿਸ ਦੀ ਗੱਲ ਕਰ ਲਈਏ ਜਾਂ ਕਿਸੇ ਵੀ ਦੇਸ਼ ਦੀ ਪੁਲਿਸ ਦੀ ਗੱਲ ਕਰ ਲਈਏ ਠੀਕ ਹੈ ਕੋਈ ਗੱਡੀ ਲੈ ਕੇ ਜਾ ਰਿਹਾ ਜਿਹਦੇ ਕੋਲ ਕਾਗਜ਼ ਪੱਤਰ ਪੂਰੇ ਨੇ ਆਪਾਂ ਚਲਾਨ ਕੱਢਦੇ ਹਾਂ ਨਾ ਰਾਈਟ ਹੈ ਨਾ ਠੀਕ ਹੈ ਇਸੇ ਤਰ੍ਹਾਂ ਉਸ ਕੁਲਵਿੰਦਰ ਕੌਰ ਕੋਲ ਵੀ ਰਾਈਟ ਸੀ ਕਿ ਜੇ ਤੁਸੀਂ ਪ੍ਰੋਟੋਕੋਲ ਦੇ ਅਗੇਂਸਟ ਜਾਓਗੇ ਤਾਂ ਉਹ ਤੁਹਾਡੇ 'ਤੇ ਕੋਈ ਵੀ ਕਾਰਵਾਈ ਕਰ ਸਕਦੀ ਹੈ ਹੋ ਸਕਦਾ ਤਾਂ ਆਪਾਂ ਨਾਂ ਵੀ ਮਾਰਦੀ ਪਰ ਜੇ ਹੁਣ ਤੁਸੀਂ ਖਾਲਿਸਤਾਨੀ ਕਹੀ ਜਾਓਗੇ ਆਪਾਂ ਫਿਰ ਵੀ ਇਨਸਾਨ ਹਾਂ ਤੁਸੀਂ ਜਾਨਵਰ ਨੂੰ ਵੀ ਵਾਰ ਵਾਰ ਪ੍ਰਵੋਕ ਕਰੋਗੇ ਨਾ ਉਹ ਵੀ ਕੁੱਤੇ ਨੂੰ ਤੁਸੀਂ ਉਹਦੀ ਪੂੰਛ ਤੇ ਪੈਰ ਰੱਖ ਦਿਓ ਇੱਕ ਵਾਰੀ ਰੱਖੋਗੇ ਦੋ ਵਾਰੀ ਰੱਖੋਗੇ ਤੀਜੀ ਵਾਰੀ ਤੁਹਾਨੂੰ ਵੱਢੇਗਾ ਉਹ ਭਾਵੇਂ ਪਾਲਤੂ ਕੁੱਤਾ ਵੀ ਕਿਉਂ ਨਾ ਹੋਵੇ ਕਰਦਾ ਵੀ ਹੋਵੇ ਉਹ ਵੀ ਐਗਰੈਸਿਵ ਹੋ ਜਾਏਗਾ ਹੋਏਗਾ ਨਾ ਜਿਸ ਤਰ੍ਹਾਂ ਫਿਰ ਵੀ ਇਨਸਾਨ ਆ ਸੋਚ ਸਮਝ ਕੇ ਠੀਕ ਹੈ ਔਰ ਇੱਕ ਗੱਲ ਹੋਰ ਜੇ ਚਲੋ ਮੈਂ ਇੱਕ ਪੰਜਾਬਣ ਹੋਣ ਦੇ ਨਾਤੇ ਮੰਗ ਕਰ ਰਹੀ ਹਾਂ ਸਾਰਿਆਂ ਤੋਂ ਜੇ ਕੁਲਵਿੰਦਰ ਕੌਰ ਦੇ ਉੱਤੇ ਕਾਰਵਾਈ ਹੋਈ ਹੈ ਤਾਂ ਉਹਦਾ ਪਦਮ ਸ਼੍ਰੀ ਵੀ ਵਾਪਸ ਲਿਆ ਜਾਵੇ ਠੀਕ ਹੈ ਉਹਦਾ MP ਦਾ ਅਹੁਦਾ ਵੀ ਵਾਪਸ ਲਿਆ ਜਾਵੇ ਠੀਕ ਹੈ ਸਾਡੀ ਧੀ ਹੈ ਪੰਜਾਬ ਦੀ ਧੀ ਹੈ ਤਾਂ ਕਾਰਵਾਈ ਹੋਊਗੀ ਠੀਕ ਹੈ ਉਹ ਜਿਸ ਤਰ੍ਹਾਂ ਕਿ ਦੱਸਿਆ ਕਿ ਰਿਲੇਸ਼ਨ ਹੈ BJP ਸਰਕਾਰ ਦੇ ਨਾਲ ਮੈਂ ਕਿਸੇ ਸਰਕਾਰ ਦੇ ਖਿਲਾਫ ਨਹੀਂ ਬੋਲ ਰਹੀ ਪਰ ਸਰਕਾਰਾਂ ਦੀ ਆੜ ਦੇ ਵਿੱਚ ਗਲਤ ਕੰਮ ਕਰਨੇ ਉਹ ਗਲਤ ਨੇ ਠੀਕ ਹੈ
ਸਰਕਾਰਾਂ ਕਦੇ ਵੀ ਨਹੀਂ ਕਹਿੰਦੀਆਂ ਕਿ ਤੁਸੀਂ ਕਿਸੇ ਨੂੰ ਖਾਲਿਸਤਾਨ ਕਹੋ, ਬਿਲਕੁਲ ਸਰਕਾਰਾਂ ਕਦੇ ਵੀ ਨਹੀਂ ਕਹਿੰਦੀਆਂ ਕਿ ਤੁਸੀਂ ਅੱਤਵਾਦੀ ਕਹੋ ਕਿਸੇ ਨੂੰ, ਸਰਕਾਰਾਂ ਕਦੇ ਨਹੀਂ ਕਹਿੰਦੀਆਂ ਕਿ ਕਿਸੇ ਦੀ ਮਾਂ ਧੀ ਭੈਣ ਨੂੰ 100 ਰੁਪਇਆ ਦਿਹਾੜੀ ਦੇ ਉੱਤੇ ਤੁਸੀਂ ਕਹੋ ਕਿ ਉਹ 100 ਰੁਪਇਆ ਦਿਹਾੜੀ ਦੇ ਉੱਤੇ ਆਈਆਂ ਹੋਈਆਂ ਨੇ। ਸਰਕਾਰ ਦੇਸ਼ ਨੂੰ ਚਲਾਉਣ ਵਾਸਤੇ ਬਣਾਈ ਜਾਂਦੀ ਹੈ, ਨਾ ਕਿ ਕਿਸੇ ਨੂੰ ਗਲਤ ਪਨਾਹ ਦੇਣ ਦੇ ਲਈ, ਠੀਕ ਹੈ। ਸੋ ਮੇਰੀ ਮੰਗ ਇਹ ਹੈ ਜੇ ਉਹਨਾਂ ਦੀ ਉਹਦੀ ਭੈਣ ਨੇ ਕਿਹਾ ਕਿ ਕੁਲਵਿੰਦਰ ਕੌਰ ਦੇ ਲਈ ਰਿਮਾਂਡ ਲਿਆ ਜਾਵੇ, ਕੁਲਵਿੰਦਰ ਕੌਰ ਨੂੰ ਗ੍ਰਿਫਤਾਰ ਕੀਤਾ ਜਾਵੇ, ਸੋ ਮੈਂ ਵੀ ਕੁਲਵਿੰਦਰ ਕੌਰ ਦੀ ਭੈਣ ਹੋਣ ਦੇ ਨਾਤੇ, ਪੰਜਾਬ ਦੀ ਧੀ ਹੋਣ ਦੇ ਨਾਤੇ ਇਹ ਕਹਿ ਰਹੀ ਹੈ ਕਿ ਕੰਗਣਾ ਰਣੌਤ ਦਾ ਪਦਮਸ਼੍ਰੀ ਵਾਪਸ ਲਿਆ ਜਾਵੇ, ਉਹਦੀ MP ਦਾ ਅਹੁਦਾ ਜਿਹੜਾ ਵਾਪਸ ਲਿਆ ਜਾਵੇ। ਜੇ ਸਾਨੂੰ ਖਾਲਿਸਤਾਨੀ ਕਹਿ ਰਹੀ ਹੈ, ਸਾਨੂੰ ਉਹ ਪਤਾ ਨਹੀਂ ਕਿੰਨਾ ਕੁਛ ਕਹਿ ਰਹੀ ਹੈ ਨਾ, ਸਾਡੀਆਂ ਮਾਵਾਂ ਧੀਆਂ ਨੂੰ ਬਦਨਾਮ ਕਰ ਰਹੀ ਹੈ। ਬਿਲਕੁਲ ਰਮਨ ਮੈਮ, ਇੱਕ ਹੋਰ ਸਵਾਲ ਹੈ ਕਿ ਦੇਸ਼ ਚਲਾਉਣ ਦੀ ਗੱਲ ਕਰ ਰਹੇ ਹੋ, ਅਸਲ ਮਾਇਨੇ 'ਚ ਦੇਸ਼ ਕੌਣ ਚਲਾ ਰਿਹਾ, ਜਵਾਨ, ਕਿਸਾਨ ਜਾਂ ਜਿਹੜੇ ਹੋਰ ਲੋਕ ਨੇ ਉਹ ਕੌਣ ਚਲਾ ਰਹੇ? ਜੇ ਜਵਾਨ ਨਹੀਂ ਹੋਣਗੇ ਤਾਂ ਦੇਸ਼ ਦੀ ਰਾਖੀ ਕੌਣ ਕਰੇਗਾ? ਠੀਕ ਹੈ, ਸਰ ਬੈਠੇ ਨੇ, ਇਹਨਾਂ ਦਾ ਡਿਊਟੀ ਦਾ ਮੈਨੂੰ ਨਹੀਂ ਪਤਾ ਤੁਹਾਡਾ ਕਿੰਨਾ ਤਜਰਬਾ ਹੈ, ਪਰ ਮੇਰੇ ਨਾਲ ਬਹੁਤ ਲੋਕ ਜੁੜੇ ਹੋਏ ਨੇ ਬੀਂਗ ਆਰਟਿਸਟ, ਹੈ ਨਾ, ਜਿਨ੍ਹਾਂ ਦੇ ਮੈਨੂੰ ਫੋਨ ਕਾਲਸ ਵੀ ਆਉਂਦੇ ਨੇ, ਔਰ ਉਹਨਾਂ 'ਚੋਂ ਕਾਫੀ ਲੋਕ ਮੇਰੇ ਨਾਲ ਆਰਮੀ ਤੋਂ ਜੁੜੇ ਨੇ ਸਰ। ਜਦੋਂ ਮੈਂ ਉਹਨਾਂ ਨਾਲ ਫੋਨ 'ਤੇ ਗੱਲ ਕਰਦੀ ਹਾਂ ਤਾਂ ਉਹ ਕਹਿਣਗੇ ਕਿ ਇੱਥੇ -3 ਡਿਗਰੀ ਟੈਂਪਰੇਚਰ ਹੈ, -4 ਡਿਗਰੀ ਟੈਂਪਰੇਚਰ, -35, ਠੀਕ ਹੈ ਜੀ। ਸੋ ਬਰਫ਼ ਜੰਮ ਰਹੀ ਹੈ, ਭੈਣ ਸਾਡੇ ਪੈਰ ਠਾਰ ਰਹੇ ਨੇ, ਸਾਨੂੰ ਖਾਣਾ ਨਹੀਂ ਮਿਲ ਰਿਹਾ, ਠੀਕ ਹੈ, ਮਤਲਬ ਇੰਨੇ ਮਾੜੇ ਹਾਲਾਤ ਕੀਤੇ, ਨੈੱਟ ਨਹੀਂ ਚੱਲ ਰਿਹਾ, ਉਹ ਇੰਨੀਆਂ ਮੁਸ਼ਕਿਲਾਂ ਦੇ ਵਿੱਚ ਵੀ ਦੇਸ਼ ਦੀ ਰਾਖੀ ਕਰ ਰਹੇ ਨੇ। ਸੋ ਸਭ ਤੋਂ ਪਹਿਲਾਂ ਸਲਿਊਟ ਹੈ ਜਵਾਨ ਨੂੰ, ਦੂਜਾ ਸਲਿਊਟ ਹੈ ਕਿਸਾਨ ਨੂੰ, ਕਿਸਾਨ ਸਾਡਾ ਅੰਨਦਾਤਾ, ਠੀਕ ਹੈ, ਅਸੀਂ ਕਿਸੇ ਵੀ ਚੀਜ਼ ਬਿਨਾਂ ਰਹਿ ਲਾਂਗੇ ਪਰ ਭੁੱਖੇ ਨਹੀਂ ਰਹਿ ਸਕਦੇ, ਠੀਕ ਹੈ। ਸੋ ਸਾਨੂੰ ਰੋਟੀ ਦੇਣ ਵਾਲਾ ਕਿਸਾਨ ਹੈ, ਜੇ ਕਿਸਾਨ ਧੁੱਪ, ਹਨੇਰੀ, ਮੀਂਹ, ਝੱਖੜ, ਠੰਡ ਕਿਸੇ ਚੀਜ਼ ਦੀ ਪਰਵਾਹ ਨਾ ਕਰਦਾ ਹੋਇਆ ਸਾਡੇ ਲਈ ਨਿਸਵਾਰਥ ਹੋ ਕੇ ਅੰਨ ਪੈਦਾ ਕਰ ਰਿਹਾ, ਸਾਨੂੰ ਰੋਟੀ ਦੇ ਰਿਹਾ, ਠੀਕ ਹੈ, ਅਤੇ ਜੇ ਅੱਜ ਕਿਸਾਨ ਖਤਰੇ ਦੇ ਵਿੱਚ ਸੀ ਜਦੋਂ ਉਹ ਪ੍ਰੋਟੈਸਟ ਹੋ ਰਹੇ ਸੀ, ਜੇ ਕਿਸਾਨ ਖਤਰੇ 'ਚ ਸੀ ਤਾਂ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਨੇ ਸਾਡੇ ਅੰਨਦਾਤਾ ਦਾ ਸਾਥ ਦਿੱਤਾ, ਕੀ ਗੁਨਾਹ ਕਰਤਾ ਕੋਈ, ਕੋਈ ਗਲਤ ਕੀਤਾ? ਬਿਲਕੁਲ ਨਹੀਂ ਕੀਤਾ। ਮੈਂ ਪਹਿਲਾਂ ਵੀ ਕਿਹਾ ਕਿ ਪੰਜਾਬ ਦੀ ਅਣਖੀ ਧੀ ਜਦੋਂ ਵੀ ਕੋਈ ਮੁਸੀਬਤ ਆਈ ਹੈ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ, ਠੀਕ ਹੈ। ਉੱਥੇ ਤੁਸੀਂ ਇਹ ਦੇਖੋ ਵੀ ਇਹੋ ਜਿਹਾ ਹਾਲਾਤ ਬਣਾ ਦਿੱਤੇ ਸੀ, ਦਿੱਲੀ ਦੇ ਲੋਕਾਂ ਦੇ ਖੁਦ ਦੇ ਉਹ ਸੀ ਕਿ ਸਾਨੂੰ 5-star ਵਰਗਾ ਖਾਣਾ ਮਿਲਿਆ, ਮਤਲਬ ਪੰਜਾਬੀ ਜੇ ਧਰਨੇ ਵੀ ਲਾਉਂਦੇ ਨੇ ਨਾ ਤਾਂ ਧਰਨਿਆਂ ਦਾ ਮਾਹੌਲ ਵੀ ਇਹੋ ਜਿਹਾ ਬਣਾ ਦਿੰਦੇ ਨੇ ਕਿ ਅਸੀਂ ਨਾਲ ਜਾਂਦੇ ਲੋਕਾਂ ਨੂੰ ਵੀ ਬਿਠਾ ਬਿਠਾ ਕੇ ਰੋਟੀਆਂ ਖਵਾਈਆਂ। ਤੇ ਬੀਬੀ ਕੰਗਣਾ 100-100 ਦੀ ਗੱਲ 100-100 ਦੀ ਗੱਲ ਕਰਦੀ ਹੈ। ਸੋ ਕਿਸਾਨ ਤੋਂ ਬਿਨਾਂ ਤੇ ਸੈਨਿਕ ਤੋਂ ਬਿਨਾਂ, ਠੀਕ ਹੈ, ਤੀਜੇ ਨੰਬਰ 'ਤੇ ਆਉਂਦੀ ਹੈ ਸਰਕਾਰ। ਮੈਂ ਮੇਰਾ ਮੰਨਣਾ ਹੈਗੀ ਹੈ, ਮੈਂ ਕਿਸੇ ਦੇ ਖਿਲਾਫ਼ ਨਹੀਂ, ਠੀਕ ਹੈ। ਸਰਕਾਰਾਂ ਨੇ ਰਾਜਨੀਤੀ ਖੇਡਣੀ ਹੈ, ਸਰਕਾਰਾਂ ਨੇ ਰਣਨੀਤੀ ਬਣਾਉਣੀ ਹੈ, ਪਰ ਉਹਨਾਂ ਦੇ ਉੱਤੇ ਕੰਮ ਕਿਹਨੇ ਕਰਨਾ? ਜਨਤਾ, ਠੀਕ ਹੈ ਨਾ, ਸਾਡੀਆਂ ਪਰ ਹਮੇਸ਼ਾ ਜਨਤਾ ਦੇ ਨਾਲ ਹੀ ਧੱਕਾ ਕੀਤਾ ਜਾਂਦਾ, ਠੀਕ ਹੈ। ਅਸੀਂ ਤਾਂ ਵੱਡੀਆਂ ਵੱਡੀਆਂ ਕੋਠੀਆਂ 'ਚ ਬੈਠੇ ਹਾਂ ਕਿ ਸਾਡੇ ਤੱਕ ਤਾਂ ਕੋਈ ਪਹੁੰਚ ਵੀ ਨਹੀਂ ਕਰ ਸਕਦਾ, ਠੀਕ ਹੈ, ਸਾਡੇ ਕੋਲ ਕਿਸੇ ਦਾ ਨੰਬਰ ਨਹੀਂ ਹੈ, ਅਸੀਂ ਕਿਸੇ ਨੂੰ ਫੋਨ ਕਾਲ ਨਹੀਂ ਕਰ ਸਕਦੇ। ਜਦੋਂ ਪੰਜਾਬ ਦੀ ਕੁੜੀ ਨੇ ਗਲਤ ਬੋਲਿਆ, ਸੋਰੀ, ਪੰਜਾਬ ਦੀ ਕੁੜੀ ਨੇ ਕੰਗਣਾ ਦੇ ਥੱਪੜ ਮਾਰਿਆ ਤਾਂ ਲੋਕਾਂ ਨੇ ਕਿਹਾ ਜੀ ਥੱਪੜ ਕਿਉਂ ਮਾਰਿਆ, ਥੱਪੜ ਕਿਉਂ ਮਾਰਿਆ, ਉਦੋਂ ਤੁਸੀਂ ਕਿਉਂ ਨਹੀਂ ਬੋਲੇ ਜਦੋਂ ਕੰਗਣਾ ਨੇ ਖਾਲਿਸਤਾਨ ਦਾ ਦਰਜਾ ਦਿੱਤਾ ਪੰਜਾਬੀ, ਹੇਟ ਸਪੀਚ ਦਿੱਤੀ ਹੈ, ਠੀਕ ਹੈ ਨਾ, ਉਦੋਂ ਤੁਸੀਂ ਕਿਉਂ ਨਹੀਂ ਬੋਲੇ? ਪਰ ਅੱਜ ਤਾਂ ਉਲਟ ਦੇਖਣ ਨੂੰ ਮਿਲ ਰਿਹਾ ਕਿ ਪੂਰਾ ਦੇਸ਼ ਜਿਹੜਾ ਕੁਲਵਿੰਦਰ ਕੌਰ ਦੇ ਨਾਲ ਹੈ। ਹਾਂ ਨਹੀਂ, ਅੱਜ ਤਾਂ ਪੂਰਾ ਦੇਸ਼ ਹੈ, ਉਹ ਤੇ ਫਿਰ ਡਿੱਗਿਆ ਨਾ, ਲੋਕਾਂ ਨੂੰ ਪਤਾ ਲੱਗ ਗਿਆ ਵੀ ਪੰਜਾਬੀ ਕੀ ਨੇ, ਸ਼ਹੀਦ ਭਗਤ ਸਿੰਘ ਦੀ ਸ਼ਹੀਦੀ, ਠੀਕ ਹੈ, ਇਹ ਕਿਹੜੇ ਪੰਜਾਬੀਆਂ ਦੀ ਗੱਲ ਕਰਦੀ ਹੈ? ਸਾਡੇ ਗੁਰੂ ਤੇ ਬਹਾਦਰ ਜੀ ਮਹਾਰਾਜ ਜੀ ਨੇ, ਠੀਕ ਹੈ ਨਾ, ਹਿੰਦੂਆਂ ਦੇ ਲਈ, ਹਿੰਦੂ ਧਰਮ ਦੇ ਲਈ, ਕਸ਼ਮੀਰੀ ਪੰਡਤਾਂ ਦੇ ਲਈ, ਆਪਣਾ ਆਪ ਵਾਰਿਆ, ਠੀਕ ਹੈ ਨਾ, ਇਹ ਸਾਰੀ ਦੁਨੀਆ ਦੇ, ਮਤਲਬ ਇਹ ਲੈ ਲਓ ਕਿ ਸਭ ਕੁਛ ਛੱਡ ਕੇ ਆਪਣਾ ਸੀਸ ਵਾਰ ਦਿੱਤਾ ਕਿਹੜੇ ਧਰਮ ਦੇ ਲਈ? ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਪੰਜਾਬ ਦਾ ਇਤਿਹਾਸ ਪੜ੍ਹਨ ਦੀ ਲੋੜ ਹੈ ਉਹਨਾਂ ਲੋਕਾਂ ਨੂੰ ਜਿਹੜੇ ਇਸ ਤਰ੍ਹਾਂ ਦੀ ਗੱਲ ਕਰਦੇ ਨੇ?
ਉਹਨਾਂ ਨੂੰ ਇੱਕ ਵਾਰੀ ਪੰਜਾਬ ਦੇ ਇਤਿਹਾਸ ਬਾਰੇ ਮਤਲਬ ਨਜ਼ਰ ਮਾਰਨੀ ਚਾਹੀਦੀ ਹੈ। ਮੈਂ ਕਹਿੰਦੀ ਪੰਜਾਬ ਦਾ ਇਤਿਹਾਸ ਜਿਵੇਂ ਸਰ ਨੇ ਕਿਹਾ ਕਿ ਇੰਨਾ ਮਤਲਬ ਇਹ ਕਹਿੰਦੇ ਇੰਨਾ ਵਿਸ਼ਾਲ ਹੈ ਕਿ ਸਾਰੀ ਜ਼ਿੰਦਗੀ ਨਿਕਲ ਜਾਏਗੀ। ਪੰਜਾਬ ਦਾ ਇਤਿਹਾਸ ਮਤਲਬ ਠੀਕ ਹੈ, ਤੁਸੀਂ ਪੜ੍ਹੀ ਜਾਓ ਬਹੁਤ ਕੁਛ ਨਿਕਲੇਗਾ, ਪਰ ਜਿੰਨੀਆਂ ਸ਼ਹੀਦੀਆਂ ਪੰਜਾਬੀਆਂ ਨੇ ਦਿੱਤੀਆਂ ਨੇ, ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ, ਸਾਡੇ ਪੈਗੰਬਰਾਂ ਨੇ, ਸਾਡੇ ਯੋਧਿਆਂ ਨੇ, ਸਾਡੇ ਸੂਰਬੀਰਾਂ ਨੇ, ਕੋਈ ਨਹੀਂ ਦੇ ਸਕਦਾ। ਸ਼ਹੀਦ ਭਗਤ ਸਿੰਘ ਪੰਜਾਬ, ਠੀਕ ਹੈ, ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਆਪਣਾ ਆਪ ਮਾਰ, ਫਿਰ ਤਾਂ ਉਹ ਵੀ ਅੱਤਵਾਦੀ ਹੈ, ਠੀਕ ਹੈ ਨਾ, ਫਿਰ ਤਾਂ ਅਸੀਂ ਸਾਰੇ ਅੱਤਵਾਦੀ ਹਾਂ। ਅਸੀਂ ਤੁਹਾਡੇ ਤੋਂ ਇੱਕ ਸਵਾਲ ਹੋਰ ਲਵਾਂਗੇ ਕਿ ਤੁਸੀਂ ਇੱਕ ਨਾਮੀ ਗਾਇਕਾ ਹੋ ਅਤੇ ਤੁਸੀਂ ਕੰਗਣਾ ਰਣੌਤ ਦੇ ਮਾਮਲੇ 'ਚ ਵੀ ਗੀਤ ਗਾਇਆ, ਕਾਫੀ ਪ੍ਰਸਿੱਧੀ ਮਿਲੀ ਤੁਹਾਨੂੰ, ਅਤੇ ਜੇ ਇਸ ਤਰ੍ਹਾਂ ਦੀ ਕੋਈ ਵੀ ਪੰਜਾਬ ਦੇ ਬਾਰੇ ਕੁਛ ਬੋਲੇਗਾ ਤਾਂ ਕਿਆ ਰਮਨਦੀਪ ਦੇ ਗੀਤ ਇਸੇ ਤਰ੍ਹਾਂ ਆਉਂਦੇ ਰਹੇ? ਬਿਲਕੁਲ ਜੀ, ਹੁਣ ਦੇਖੋ ਮੈਂ ਕੰਗਣਾ ਮੇਰਾ ਗੀਤ ਆਇਆ ਸੀ ਕਿ ਦਿੱਲੀ ਨੂੰ ਅਸੀਂ ਕਿਹਾ ਸੀਗਾ ਵੀ ਦਿੱਲੀ ਜਿਹੜੀ ਹੈ, ਦਿੱਲੀ ਨੇ ਦੇਖੋ ਪ੍ਰੋਟੈਸਟ ਕਰਨਾ ਹਰ ਇਨਸਾਨ ਦਾ ਅਧਿਕਾਰ, ਜੇ ਅਸੀਂ ਲੋਕਤੰਤਰ ਰਾਜ ਦੇ ਵਿੱਚ ਰਹਿੰਦੇ ਹਾਂ ਤਾਂ ਇਹ ਸਾਡਾ ਹੱਕ ਹੈ, ਅਧਿਕਾਰ ਹੈ ਕਿ ਅਸੀਂ ਆਪਣੇ ਹੱਕਾਂ ਲਈ ਲੜ ਸਕਦੇ ਹਾਂ, ਸਾਨੂੰ ਕੋਈ ਨਹੀਂ ਰੋਕ ਸਕਦਾ। ਹੁਣ ਵੀ ਦੇਖੋ ਧਰਨੇ 'ਤੇ ਸਾਡੇ ਕਿਸਾਨ ਜਾ ਰਹੇ ਸੀ, ਉਹਨਾਂ ਨੂੰ ਰੋਕਿਆ ਗਿਆ, ਗਲਤ ਰੋਕਿਆ ਗਿਆ, ਪਰ ਉਹ ਫਿਰ ਬੈਠੇ ਨੇ ਸ਼ਾਂਤਮਈ ਢੰਗ ਦੇ ਨਾਲ ਬੈਠੇ, ਕਿੰਨਾ ਕੁਛ ਉਹਨਾਂ ਦੇ ਉੱਤੇ ਹੋਇਆ। ਸੋ ਮੇਰੇ ਗੀਤ ਹਮੇਸ਼ਾ ਪੰਜਾਬ ਦੇ ਨਾਲ ਜੁੜੇ ਰਹਿਣਗੇ, ਪੰਜਾਬ ਦੀ ਕਿਸਾਨੀ ਦੇ ਨਾਲ ਜੁੜੇ ਰਹਿਣਗੇ, ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇ ਰਹਿਣਗੇ। ਭਾਵੇਂ ਕੋਈ ਵੀ ਕਰੇ, ਭਾਵੇਂ ਮੇਰਾ ਕੋਈ ਚੈਨਲ ਬਲੌਕ ਕਰ ਦੇ, ਭਾਵੇਂ ਮੇਰਾ ਕੋਈ ਪੇਜ ਉਡਾ ਦੇ, ਪਰ ਮੈਂ ਹਮੇਸ਼ਾ ਸੱਚ ਦਾ ਹੀ ਸਾਥ ਦਊਂਗੀ। ਮੇਰਾ ਜਿਹੜਾ ਅਗਲਾ ਗੀਤ ਆ ਰਿਹਾ ਨਾ, ਉਹ ਵੀ ਲੋਕਾਂ ਦੇ ਠਾਕ ਕਰਕੇ ਹੀ ਵੱਜਣਾ। ਤਿਆਰੀ ਪੂਰੀ ਹੈ? ਤਿਆਰੀ ਹੋ ਚੁੱਕੀ ਹੈ। ਹਾਂਜੀ ਬਿਲਕੁਲ, ਹੈ ਨਾ, ਤੇ ਉਹ ਵੀ ਕਿਉਂਕਿ ਦੇਖੋ ਜਿਹੜੀਆਂ ਗੱਲਾਂ ਸੱਚੀਆਂ ਹੁੰਦੀਆਂ ਨੇ ਉਹ ਲੱਗਦੀਆਂ ਨੇ, ਪਰ ਲੱਗਦੀਆਂ ਉਸ ਬੰਦੇ ਨੂੰ ਹੁੰਦੀਆਂ ਜਿਹੜਾ ਖੁਦ ਗਲਤ ਹੁੰਦਾ, ਗਲਤ ਹੁੰਦਾ। ਜਿਹੜਾ ਸੱਚਾ ਆ ਉਹਨੂੰ ਕੋਈ ਪਰਵਾਹ ਨਹੀਂ, ਹੈ ਨਾ। ਕਹਿੰਦੇ ਜਿਹੜਾ ਮੈਂ ਨਵਾਂ ਗੀਤ ਆਇਆ ਉਹਦੇ ਦੋ ਲਾਈਨਾਂ ਸੁਣਾ ਦਿੰਦੀ ਹਾਂ। ਆ ਵੇਖ ਸ਼ਰੀਕਾ ਸੜਦਾ ਏ, ਆ ਵੇਖ ਸ਼ਰੀਕਾ ਸੜਦਾ ਏ ਇੱਕ ਦੂਜੇ ਦੇ ਧੰਦੇ ਨੂੰ, ਉਹ ਰੱਬ ਕੋਲੋਂ ਕਿਉਂ ਮੰਗਣਾ ਨੀ ਵੇ ਆਉਂਦਾ ਬੰਦੇ ਨੂੰ, ਜੋ ਮੂੰਹ ਤੇ ਮਿੱਠਾ ਬੋਲੇ, ਜੋ ਮੂੰਹ ਤੇ ਮਿੱਠਾ ਬੋਲੇ ਵੇ ਢਿੱਡੋ ਛੁਰੀ ਚਲਾਉਂਦਾ ਏ, ਆ ਦੋ ਨੰਬਰ ਦਾ ਪੈਸਾ ਚੰਗੇ ਕੰਮ ਨਾ ਆਉਂਦਾ ਏ, ਆ ਦੋ ਨੰਬਰ ਦਾ ਪੈਸਾ ਚੰਗੇ ਕੰਮ ਨਾ ਆਉਂਦਾ ਏ। ਸੋ ਦੋ ਨੰਬਰ ਦਾ ਪੈਸਾ ਹੁਣ ਜਿਹਨਾਂ ਕੋਲ ਹੋਏਗਾ ਉਹਨਾਂ ਨੂੰ ਤਾਂ ਲੱਗਣਗੀਆਂ ਮਿਰਚਾਂ, ਠੀਕ ਹੈ, ਜਿਹਦੇ ਕੋਲ ਨਹੀਂ ਹੋਊਗਾ ਸਾਡੇ ਵਰਗਾ ਉਹ ਤਾਂ ਸਹੀ ਕਹੂਗਾ ਵੀ ਦੋ ਨੰਬਰ। ਸਰ ਵੀ ਹੱਸਦੇ ਪਏ ਆ, ਸਾਡੇ ਨਾਲ ਵੀ ਸਾਰਾ ਗੀਤ ਹੋ ਸਕਦਾ ਬਹੁਤ ਸਾਰੇ ਲੋਕਾਂ ਦੇ ਕੋਲ ਨਾ ਹੋਵੇ। ਪੰਜਾਬ ਦੇ ਵਿੱਚ ਜਿਹੜੇ ਕੇਸ ਦਰਜ ਨੇ ਦੋ ਕੰਗਣਾ ਦੇ ਖਿਲਾਫ, 6 ਹੋਰ ਪੂਰੇ ਦੇਸ਼ ਭਰ ਦੇ ਵਿੱਚ, 8 ਕੇਸ ਜਿਹੜੇ ਦਰਜ ਨੇ ਕੰਗਣਾ ਦੇ ਉੱਤੇ, ਤੇ ਅਜਿਹੇ ਦੇ ਵਿੱਚ ਸਾਡੀ ਧੀ ਜਿਹਦੇ ਉੱਤੇ ਇੱਕ ਵੀ ਵਿਵਾਦਿਤ ਸ਼ਬਦ ਜਿਹਦੇ ਨਾਲ ਨਹੀਂ ਜੁੜਿਆ ਹੋਇਆ, ਅਜਿਹੇ ਦੇ ਵਿੱਚ ਕੌਣ ਆ? ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਹੈਗਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਇੱਕ ਰਮਨ ਨੇ ਗੱਲ ਕੀਤੀ ਸੀ ਇਤਿਹਾਸ ਦੀ, ਦੇਖੋ ਜਦੋਂ ਪੰਜਾਬੀਆਂ ਦੀ ਅਣਖ ਦੀ ਗੱਲ ਆਉਂਦੀ ਹੈ ਨਾ, ਉਹ ਨਾ ਤਾਂ ਫਿਰ ਨੌਕਰੀਆਂ ਦੀ ਪਰਵਾਹ ਕਰਦੇ ਆ, ਤੇ ਉਹ ਨਾ ਹੀ ਫਿਰ ਜਿਹੜੀ ਆਪਣੀ ਜਾਨ ਦੀ ਪਰਵਾਹ ਕਰਦੇ ਆ। ਹਰ ਇੱਕ ਬੰਦੇ ਨੂੰ ਸਭ ਤੋਂ ਪਹਿਲਾਂ ਜੇਕਰ ਕੋਈ ਚੀਜ਼ ਪਿਆਰੀ ਹੁੰਦੀ ਹੈ ਤਾਂ ਆਪਣੀ ਜਾਨ ਪਿਆਰੀ ਹੁੰਦੀ ਆ। ਹਲਕੀ ਜੀ ਤੁਸੀਂ ਦੇਖੋ ਜੇ ਸਾਡੇ ਸੂਈ ਵੀ ਲੱਗ ਜਾਂਦੀ ਹੈ ਨਾ ਤਾਂ ਬੰਦਾ ਰੋਂਦਾ ਏ, ਕੁਰਲਾਉਂਦਾ ਏ, ਤੜਫਦਾ ਏ, ਪਰ ਪੰਜਾਬੀ ਇੱਕ ਅਜਿਹੀ ਕੌਮ ਆ ਜਦੋਂ ਅਣਖ ਦੀ ਗੱਲ ਆ ਜਾਈ ਫਿਰ ਉਹ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਕਰਦੇ। ਬੀਬੀ ਹਰਸ਼ਰਨ ਕੌਰ ਹੋਰਾਂ ਦੀ ਗੱਲ ਕਰਾਂ, ਵੱਡੇ ਸਾਹਿਬਜ਼ਾਦੇ ਜਦੋਂ ਸ਼ਹੀਦ ਹੋ ਗਏ ਤੇ ਉਸ ਸਮੇਂ ਮੁਗਲ ਕਾਲ ਦੇ ਵਿੱਚ
ਇੱਕ ਕਾਲ ਦਿੱਤੀ ਹੋਈ ਸੀ ਕਿ ਵੀ ਜਿਹੜਾ ਵੀ ਇਸ ਪਰਿਵਾਰ ਨੂੰ ਜਿਹੜਾ ਹੈਗਾ ਇੱਕ ਤਰੀਕੇ ਦੇ ਨਾਲ ਨਾਲ ਚੱਲੇਗਾ ਉਹਨੂੰ ਜਿਹੜਾ ਹੈਗਾ ਵੱਡੀ ਸਜ਼ਾ ਮਿਲੇਗੀ। ਬੀਬੀ ਹਰਸ਼ਰਨ ਕੌਰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਜਾਂਦੀ ਆ, ਉਹਨਾਂ ਦੀ ਚਿਤਾ ਨੂੰ ਜਿਹੜਾ ਹੈਗਾ ਜਦੋਂ ਅਗਨੀ ਭੇਟ ਕਰਦੇ ਨੇ, ਜਦੋਂ ਦੇਹ ਸੰਸਕਾਰ ਜਿਹੜਾ ਕਰਦੇ ਨੇ ਅਤੇ ਉਹ ਦੇਖਦੇ ਨੇ ਕਿ ਬੀਬੀ ਹਰਸ਼ਰਨ ਕੌਰ ਕਿ ਉੱਧਰੋਂ ਜਿਹੜੀਆਂ ਮੁਗਲ ਫੌਜਾਂ ਆ ਰਹੀਆਂ ਨੇ, ਤਾਂ ਉਸ ਸਮੇਂ ਬੀਬੀ ਹਰਸ਼ਰਨ ਕੌਰ ਆਪਣੀ ਜਾਨ ਵੀ ਉਸ ਚਿਖਾ ਦੇ ਵਿੱਚ ਜਿਹੜੀ ਛਲਾਂਗ ਮਾਰ ਦਿੰਦੇ ਨੇ ਅਤੇ ਆਪਣੀ ਜਾਨ ਦੀ ਵੀ ਜਿਹੜੀ ਪਰਵਾਹ ਨਹੀਂ ਕਰਦੇ ਹੈਗੇ, ਕਿਉਂਕਿ ਗੱਲ ਅਣਖ ਦੀ ਸੀ, ਹੈ ਨਾ। ਉੱਥੇ ਜਿਹੜਾ ਬੇਹੱਦ ਜ਼ਰੂਰੀ ਹੋ ਗਿਆ ਸੀ, ਉੱਥੇ ਇਹ ਨਹੀਂ ਸੀਗਾ ਜ਼ਰੂਰੀ ਚਾਹੁੰਦੇ ਤਾਂ ਬੀਬੀ ਹਰਸ਼ਰਨ ਕੌਰ ਜਿਸ ਤਰੀਕੇ ਦੇ ਨਾਲ ਤੰਗੜਾਂ ਵਰਗੀਆਂ ਉਹ ਕਰ ਰਹੀਆਂ ਨੇ, ਤਾਂ ਕੋਈ ਵੀ ਜਿਹੜਾ ਹੈਗਾ ਇਸ ਤਰੀਕੇ ਦੇ ਨਾਲ ਉਸ ਪਾਸੇ ਵੱਲ ਨੂੰ ਚਲਾ ਜਾਂਦਾ, ਮੁਗਲ ਹਾਕਮਾਂ ਤੋਂ ਵੱਡੇ ਵੱਡੇ ਜਿਹੜੇ ਨੇ ਇਨਾਮ ਲੈ ਲੈਂਦਾ, ਪਰ ਉਹਨਾਂ ਨੇ ਆਪਣੀ ਜਾਨ ਤੱਕ ਦੀ ਪਰਵਾਹ ਨਹੀਂ ਕੀਤੀ ਅਤੇ ਨਾਲ ਦੀ ਨਾਲ ਚਿਖਾ ਦੇ ਵਿੱਚ ਛਲਾਂਗ ਮਾਰ ਕੇ ਆਪਣੀ ਜਾਨ ਦੇ ਦਿੱਤੀ। ਇਸੇ ਤਰੀਕੇ ਸਾਡੀ ਸ਼ੇਰਨੀ ਧੀ, ਸਾਡੀ ਸ਼ੇਰਨੀ ਭੈਣ ਨੇ ਜਿਹੜੀ ਆਪਣੀ ਨੌਕਰੀ ਦੀ ਪਰਵਾਹ ਨਹੀਂ ਕੀਤੀ, ਉਹਨੂੰ ਬਿਲਕੁਲ ਚਿੱਤ ਚੇਤੇ ਵੀ ਨਹੀਂ ਸੀ ਕਿ ਜਿਹੜਾ ਕਦਮ ਉਹ ਉਠਾ ਰਹੀ ਆ ਉਹਦੇ ਨਾਲ ਜਿਹੜੀ ਉਹਦੀ ਨੌਕਰੀ ਚਲੀ ਜਾਂਦੀ ਆ। ਵਾਰ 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 ਕਿਸੇ ਦੇ ਤੁਸੀਂ ਜ਼ਖਮ ਕਰੇਦੀ ਜਾਓਗੇ ਕਰੇਦੀ ਜਾਓਗੇ, ਲਾਵਾ ਕਿਤੇ ਤਾਂ ਅੰਦਰੋਂ ਫੁੱਟੇਗਾ ਨਾ, ਅਤੇ ਲਾਵਾ ਜਿਹੜਾ ਹੈਗਾ ਅੰਦਰੋਂ ਫੁੱਟਿਆ ਸੀ ਜਿਹੜਾ ਉਹਨੇ ਤਮਾਚਾ ਮਾਰਿਆ, ਨਹੀਂ ਅਦਰਵਾਈਜ਼ ਇਸ ਤਰੀਕੇ ਦੀ ਸਾਡੀ ਭੈਣ ਕੋਈ ਵੀ ਹਰਕਤ ਕਰਦੀ ਸੀ। ਬਿਲਕੁਲ ਹਰਦੀਪ ਮੈਮ, ਤੁਸੀਂ ਇੱਕ ਦਿਸ਼ਾ ਵੂਮਨ ਵੈਲਫੇਅਰ ਟਰੱਸਟ ਚਲਾਉਂਦੇ ਹੋ ਅਤੇ ਕੌਮੀ ਪ੍ਰਧਾਨ ਵੀ ਹੋ ਜੀ, ਅਤੇ ਤੁਸੀਂ ਇੱਕ ਅਨਾਊਂਸਮੈਂਟ ਕੀਤੀ ਸੀ ਕਿ ਵੀ ਅਸੀਂ ਜਾ ਕੇ ਕੁਲਵਿੰਦਰ ਤੁਹਾਡੀ ਜਿਹੜੀ ਟੀਮ ਹੈ ਕੁਲਵਿੰਦਰ ਕੌਰ ਨੂੰ ਬਕਾਇਦੇ ਤੌਰ 'ਤੇ ਸਨਮਾਨਿਤ ਕੀਤਾ ਜਾਏਗਾ ਇਸ ਕੰਮ ਨੂੰ, ਉਹ ਕੀ ਹਜੇ ਵੀ ਉਸ ਵਾਅਦੇ 'ਤੇ ਕਾਇਮ ਹੈ? ਬਿਲਕੁਲ ਕਾਇਮ ਹੈ ਜੀ। ਜੇਕਰ ਜਿਹੜੀ ਵਿਵਾਦਿਤ ਡਰਾਮਾ ਕੋਈ ਹੋਇਆ ਨਾ ਉਹਦੇ ਨਾਲ ਉਹਦਾ ਜਿਹੜਾ ਪਰਿਵਾਰ ਖੜਿਆ ਹੈ ਅਤੇ ਸਾਡੀ ਭੈਣ ਦੇ ਨਾਲ ਜਿਹੜੀ ਸ਼ੇਰਨੀ ਆ, ਜਿਹੜੀ ਮਾਈ ਭਾਗੋ ਦੀ ਵਾਰਸ ਆ, ਜਿਹੜੀ ਬੀਬੀ ਹਰਸ਼ਰਨ ਕੌਰ ਉਹਨਾਂ ਦੇ ਵਾਰਸ ਆ, ਜਿਹੜੀ ਮੈਂ ਗੱਲ ਕਰਾਂ ਮਾਤਾ ਸਾਹਿਬ ਕੌਰ ਸਾਡੇ ਹੈਗੇ ਨੇ, ਜਿਹੜੀ ਉਹਨਾਂ ਪਰਿਵਾਰਾਂ ਦੇ ਵਿੱਚੋਂ ਆਉਂਦੀ ਆ, ਉਸ ਪੰਜਾਬੀ ਸਿੱਖ ਕੌਮ ਦੇ ਵਿੱਚੋਂ ਆਉਂਦੀ ਆ, ਅਤੇ ਉਹਦੇ ਨਾਲ ਅਸੀਂ ਫਿਰ ਭੈਣਾਂ ਰਮਨ ਖੜੀ ਆ, ਮੈਂ ਖੜੀ ਹਾਂ, ਸਾਡੀ ਆਹ ਭੈਣ ਖੜੇ ਨੇ, ਪੰਜਾਬ ਦੀਆਂ ਜਿੰਨੀਆਂ ਮੈਨੂੰ ਲੱਗਦਾ ਧੀਆਂ ਨੇ ਜਿਹੜੀਆਂ ਜਾਗਦੀ ਜ਼ਮੀਰ ਵਾਲੀਆਂ ਧੀਆਂ ਨੇ ਉਹ ਹਮੇਸ਼ਾ ਜਿਹੜੀਆਂ ਨਾਲ ਖੜੀਆਂ ਨੇ ਅਤੇ ਖੜੀਆਂ ਰਹਿਣਗੀਆਂ। ਨੋਟ ਓਨਲੀ ਸਨਮਾਨਿਤ ਕਰਨ ਦੀ, ਤੁਸੀਂ ਦੇਖੋ ਕਿੱਡੇ ਵੱਡੇ ਵੱਡੇ, ਤੁਸੀਂ ਨੌਕਰੀ ਦੀ ਗੱਲ ਕਰਦੇ ਹੋ ਕਿ ਨੌਕਰੀ ਨਹੀਂ, ਵਿਸ਼ਾਲ ਡਿਡਲਾਨੀ ਉਹਦੇ ਹੀ ਤੁਸੀਂ ਦੇਖੋ ਫਿਲਮ ਇੰਡਸਟਰੀ ਤੋਂ ਆ ਨਾ ਕੰਗਣਾ ਦੇ, ਵਿਸ਼ਾਲ ਡਿਡਲਾਨੀ ਨੇ ਵੀ ਜੇਕਰ ਸਾਡੀ ਭੈਣ ਦੇ ਲਈ ਜਿਹੜਾ ਹੈਗਾ ਅੱਗੇ ਆਏ ਨੇ ਤਾਂ ਤੁਸੀਂ ਸਾਫ਼ ਦੇਖ ਲਓ ਇਹ ਦੁੱਧ ਦਾ ਦੁੱਧ ਉੱਤੇ ਪਾਣੀ ਦਾ ਪਾਣੀ ਕਰਦਾ ਨੇ ਕਿ ਗਲਤ ਕੰਗਣਾ ਸੀ, ਇਸ ਲਈ ਵਿਸ਼ਾਲ ਡਿਡਲਾਨੀ ਨੇ ਜਿਹੜੀ ਹੈ ਨੌਕਰੀ ਦੀ ਔਫਰ ਕੀਤੀ ਆ, ਨਹੀਂ ਤਾਂ ਉਹਨਾਂ ਨੂੰ ਜਿਹੜਾ ਨੌਕਰੀ ਦੀ ਔਫਰ ਕਰਨ ਦੀ ਕੀ ਲੋੜ ਸੀ। ਬਹੁਤ ਸਾਰੇ ਹੋਰ ਦੇਖੋ ਤੁਸੀਂ, ਇੱਕ ਮੈਂ ਦੇਖ ਰਹੀ ਸੀ ਕਿ ਬਾਹਰ ਤੋਂ ਕੋਈ ਸਾਡੇ ਬਜ਼ੁਰਗ ਸਿੱਖ, ਉਹਨਾਂ ਨੇ ਵੀ ਜਿਹੜਾ ਹੈਗਾ ਕਿਹਾ ਕਿ ਮੈਂ ਬੇਟਾ ਜੀ ਬੜੀ ਤੁਸ਼ੀ ਜੀ ਜਿਹੜੀ ਭੇਟ ਹੈ ਕਿ 5 ਲੱਖ ਰੁਪਇਆ ਤੈਨੂੰ ਭੇਜ ਰਿਹਾ, ਉਹਨਾਂ ਨੇ 5 ਲੱਖ ਰੁਪਇਆ ਜਿਹੜਾ ਭੇਜ ਦਿੱਤਾ। ਇਸੇ ਤਰੀਕੇ ਇੱਥੇ ਜੀਰਕਪੁਰ ਤੋਂ ਵੀ ਇੱਕ ਉਹਨਾਂ ਨੇ 1 ਲੱਖ ਰੁਪਇਆ ਦਿੱਤਾ, ਅਤੇ ਬਹੁਤ ਸਾਰੀਆਂ ਹੋਰ ਜਥੇਬੰਦੀਆਂ ਐਸੀਆਂ ਨੇ ਜਿਨ੍ਹਾਂ ਨੇ ਜਾ ਕੇ ਉਹਦੇ ਪਰਿਵਾਰ ਨੂੰ ਸਨਮਾਨਿਤ ਕੀਤਾ, ਕਿਉਂਕਿ ਸਾਡੀ ਧੀ ਗਲਤ ਕਿਤੇ ਨਹੀਂ ਸੀ, ਸਾਡੀ ਧੀ ਨੇ ਆਪਣੇ ਜ਼ਮੀਰ ਦੀ ਗੱਲ ਸੁਣੀ ਆ, ਕਿਉਂਕਿ ਉਸਦੇ ਜ਼ਮੀਰ ਦੇ ਉੱਤੇ ਚੋਟ ਪਹੁੰਚਾਈ ਗਈ, ਚੋਟ ਪਹੁੰਚਾਈ ਗਈ ਪੰਜਾਬ ਦੀਆਂ ਮਾਵਾਂ ਧੀਆਂ ਦੇ ਸਤਿਕਾਰ ਦੇ ਬਾਬਤ, ਉਹਨਾਂ ਦੇ ਸਤਿਕਾਰ ਦੇ ਵਿੱਚ ਗਲਤ ਸ਼ਬਦਾਂ। ਇੱਕ ਹੋਰ ਸਵਾਲ ਹੈ ਕਿ ਪੰਜਾਬ ਦੇ ਮੈਕਸਿਮਮ ਜਿਹੜੇ ਜ਼ਿਆਦਾਤਰ ਕਿਸਾਨ ਨੇ, ਸੰਗਠਨ ਨੇ, ਜਥੇਬੰਦੀਆਂ ਨੇ, ਉਹ ਮਤਲਬ ਕਿ ਨੌਕਰੀ ਬਹਾਲੀ ਦੀ ਕੁਲਵਿੰਦਰ ਕੌਰ ਦੀ ਮੰਗ ਕਰ ਰਹੇ ਨੇ, ਰੋਸ ਪ੍ਰਦਰਸ਼ਨ ਕਰ ਰਹੇ ਨੇ, ਰੋਸ ਮਾਰਚ ਕੱਢ ਰਹੇ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਨੌਕਰੀ ਬਹਾਲ ਕੀਤੀ ਜਾਣੀ ਚਾਹੀਦੀ ਉਹਨਾਂ ਦੀ? ਤੁਹਾਨੂੰ ਯਾਦ ਹੋਏਗਾ ਆਪਣਾ ਵਿਜੇ, ਇਹਦੇ ਲਈ ਜਿਹੜਾ ਹੈਗਾ ਕੱਲ੍ਹ ਇੱਕ ਜਿਹੜੀ ਕਿ ਸਿਫਟ ਦਾਇਰ ਕੀਤੀ ਗਈ ਹੈ ਕਿ 2 ਮੇਲ ਪਰਸਨ ਹੋਣਗੇ, 1 ਫੀਮੇਲ ਪਰਸਨ ਹੋਣਗੇ, ਲੇਕਿਨ ਇਹ ਜਿਹੜੀ ਕਲੀਅਰ ਗੱਲ ਨਹੀਂ ਕਿ ਅੱਗੇ ਲੈ ਕੇ ਆਉਂਦੀ ਗਈ ਕਿ ਕੌਣ ਉਹਦੇ ਵਿੱਚ ਹੋਏਗਾ, ਕਿਹੜੀ ਫੀਮੇਲ ਨੂੰ ਲਈ ਜਾਏਗੀ ਨਹੀਂ ਲਿਆ, ਪਰ ਉਹਨਾਂ ਦਾ ਜਿਹੜਾ ਬਿਆਨ ਸੀ ਉਹ ਇਹੀ ਅੱਗੇ ਆਇਆ ਸੀ ਕਿ 3 ਬੰਦੇ ਜਿਹੜੇ ਨੇ ਲੈ ਜਾਣਗੇ, ਹੈ ਨਾ, ਪਰ ਉਹ ਨਾਮ ਸਾਹਮਣੇ ਨਹੀਂ ਆਏ ਕਿ ਉਹ ਕੰਗਣਾ ਰਨੌਤ ਦੇ ਆਫ ਦਾ ਰਿਕਾਰਡ ਜਿਹੜੇ ਬੰਦੇ ਨਾਲ ਚੱਲਦੇ ਹੋਣਗੇ ਉਹ ਤਾਂ ਨਹੀਂ ਲੈ ਲਏ ਜਾਣਗੇ।
ਇਹਦੇ 'ਤੇ ਵੀ ਜਿਹੜੀ ਕੋਈ ਸ਼ੰਕਾ, ਇਹਦੇ 'ਤੇ ਸੋਚ ਵਿਚਾਰ ਕਰਨਾ ਬੜਾ ਲਾਜ਼ਮੀ ਆ ਕਿ ਜਦੋਂ ਵਾਕਈ ਤੁਸੀਂ ਦੇਣ ਦੀ ਗੱਲ ਕਰਦੇ ਹੋ ਕਿ ਨਹੀਂ ਉਹਨਾਂ ਨੂੰ ਜਿਹੜਾ ਹੈਗਾ ਇਨਸਾਫ਼ ਦਿੱਤਾ ਜਾਏਗਾ, ਤਾਂ ਉਹ ਇਨਸਾਫ਼ ਦੇ ਲਈ, ਕਿਉਂਕਿ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਦੋਹਰੇ ਮਾਪਦੰਡ ਨੇ ਸਾਡੇ ਸਮਾਜ ਦੇ ਵਿੱਚ, ਹੈ ਨਾ। ਕਾਨੂੰਨ ਦੀ ਪ੍ਰਕਿਰਿਆ ਉੱਚੇ ਦੇ ਲਈ ਜਿਹੜੀ ਹੈਗੀ ਉਸ ਤਰੀਕੇ ਦੇ ਨਾਲ ਚੱਲਦੀ ਆ, ਅਤੇ ਜਿਹੜਾ ਹੇਠਲਾ ਬੰਦਾ ਹੈ ਉਸ ਤਰੀਕੇ ਨਾਲ ਚੱਲਦੀ ਆ। ਜੇਕਰ ਇਸੇ ਹੀ ਪ੍ਰੋਸੀਜਰ ਦੇ ਵਿੱਚੋਂ ਕੋਈ ਹੋਰ ਬੰਦਾ ਨਿਕਲਿਆ ਹੁੰਦਾ, ਉਹਦੇ ਕੁਲਵਿੰਦਰ ਕੌਰ ਨੇ ਥੱਪੜ ਮਾਰ ਦਿੱਤਾ ਹੁੰਦਾ, ਤਾਂ ਕਿਤੇ ਕੋਈ ਗੱਲ ਨਹੀਂ ਸੀ ਹੋਣੀ, ਉਹ ਗੱਲ ਜਿਹੜੀ ਹੈ ਖਤਮ ਹੋ ਜਾਣੀ ਸੀ। ਪਰ ਥੱਪੜ, ਕਿਉਂਕਿ ਸੱਤਾਧਾਰੀ ਜਿਹੜੀ ਮੈਂਬਰ ਪਾਰਲੀਮੈਂਟ ਆ ਉਹਦੇ ਲੱਗਿਆ ਹੈ, ਕਿਉਂਕਿ ਥੱਪੜ ਉਹਦੇ ਕੋਲ ਲੱਗਿਆ ਜਿਹਨੇ ਕੋਲ 11 ਕਰੋੜ, ਉਹਨੇ ਜਿਹੜਾ ਹੈਗਾ ਆਪਣਾ ਹਲਫੀਆ ਜਿਹੜਾ ਦਿੱਤਾ ਹੈਗਾ ਜਦੋਂ ਇਲੈਕਸ਼ਨ ਲੜੀ ਆ, ਬਿਆਨ ਜਿਹੜੇ ਦਿੱਤੇ ਨੇ, ਜਿਹੜੀ ਚੀਜ਼ਾਂ ਰਿਕਾਰਡ ਕਰਵਾਈਆਂ ਨੇ, 11 ਕਰੋੜ ਰੁਪਏ ਦੀ ਮਾਲਕਨ ਆ, ਹੈ ਨਾ। ਅਤੇ ਨਾਲ ਦੀ ਨਾਲ ਉਹਦੇ ਕੋਲ ਜਿਹੜਾ ਹੈਗਾ 50 ਕਿਲੋ ਸਮਥਿੰਗ ਜਿਹੜਾ ਹੈਗਾ ਸੋਨਾ ਆਏਗਾ, ਬਹੁਤ ਸਾਰੀ ਚਾਂਦੀ ਵੀ ਆ, ਬਹੁਤ ਸਾਰੀ ਪ੍ਰੋਪਰਟੀ ਦੀ ਮਾਲਕ ਵੀ ਆ, ਪਰ ਅਕਲ ਵਜੋਂ ਖੂਹ ਖਾਲੀ, ਹੈ ਨਾ। ਪਰ ਇੰਨਾ ਜਿਹੜਾ ਪੈਸਾ ਹੈ, ਇਸ ਲਈ ਉਹਦੇ ਲਈ ਜਿਹੜੇ ਕਾਨੂੰਨੀ ਪ੍ਰਕਿਰਿਆ ਦੇ ਮਾਪਦੰਡ ਨੇ ਉਸ ਤਰੀਕੇ ਨਾਲ ਤੈਅ ਕਰ ਦਿੱਤੇ ਜਾਂਦੇ ਨੇ, ਅਤੇ ਜੇਕਰ ਕੁਲਵਿੰਦਰ ਕੌਰ ਆ ਉਹਦੇ 'ਤੇ ਧਾਰਾਵਾਂ ਲੱਗਦੀਆਂ ਨੇ, ਕੰਗਨਾ ਰਣੌਤ 1 ਧਾਰਾ ਨੇ, ਉਹਦੇ ਨਾਲ ਜਿਹੜਾ ਬੰਦਾ ਆ ਜਿਹੜੀ ਕੁੜੀ ਦੇ ਥੱਪੜ ਮਾਰਦਾ ਉਹਦੇ 'ਤੇ ਕੋਈ ਧਾਰਾ ਨਹੀਂ। ਆਤੰਕਵਾਦ ਫੈਲ ਗਿਆ ਜੇ ਕੰਗਨਾ ਦੇ ਥੱਪੜ ਲੱਗ ਗਿਆ, ਪਰ ਉਹ ਕੁੜੀ ਜਿਹਦੇ ਨਾਲ ਦਾ ਹੀ ਉਹਦਾ ਹੀ ਬੰਦਾ ਥੱਪੜ ਲਗਾ ਰਿਹਾ, ਕੀ ਉਹ ਆਤੰਕਵਾਦੀ ਨਹੀਂ ਆ? ਉਹਦਾ ਕੋਈ ਗੁਨਾਹ ਨੀ ਹੈਗਾ। ਹੁਣ ਤੁਸੀਂ ਦੇਖਿਆ ਹੋਏਗਾ 1 ਸਾਲ ਤੱਕ ਕਿਸਾਨ 1.5 ਸਾਲ ਤੱਕ ਬੈਠੇ ਰਹੇ, ਬਿਲਕੁਲ ਧੁੱਪ ਮੀਂਹ ਕਣੀ ਸਾਰੇ ਬੈਠੇ ਰਹੇ, ਲੇਕਿਨ ਸ਼ਾਂਤੀ ਨਾਲ ਬੈਠੇ ਰਹੇ। ਉਹਨਾਂ ਦੇ ਉੱਪਰ ਖਾਲਿਸਤਾਨੀ ਉਗਰਵਾਦੀ ਕਹਿੰਦੇ ਰਹੇ, ਲੇਕਿਨ ਉਹ ਸ਼ਾਂਤੀ ਨਾਲ ਬੈਠੇ ਰਹੇ। ਇਸ ਤੋਂ ਵੱਡੀ ਸ਼ਾਂਤੀ ਕੀ ਹੋ ਸਕਦੀ ਹੈ? ਉਹਨਾਂ ਨੇ ਕੋਈ ਉੱਥੇ ਕੋਈ ਇਸ ਤਰ੍ਹਾਂ ਦਾ ਕੰਮ ਨਹੀਂ ਕੀਤਾ ਕਿ ਆਪਸ ਦੇ ਵਿੱਚ ਵੀ ਬੜੀ ਸ਼ਾਂਤੀ ਨਾਲ ਬੈਠੇ ਰਹੇ, ਅਤੇ ਉਹਨਾਂ ਨੂੰ ਇੱਕ ਸੁਣਨ ਚਾਹੀਏ ਗੱਲ, ਸੁਣਨ ਨਹੀਂ ਸੱਚੀ ਗੱਲ ਹੈ ਕਿ ਵੀ ਥਾਰ ਦੇ ਨਾਲ ਕਈ ਕਿਸਾਨਾਂ ਨੂੰ ਪੁੱਛ ਲਿਆ ਗਿਆ, ਤਦ ਵੀ ਉਹ ਚੁੱਪ ਬੈਠੇ ਰਹੇ, ਉਹਨਾਂ ਨੇ ਅੱਗੇ ਕੁਛ ਨਹੀਂ ਕਿਹਾ। ਉਹਨਾਂ ਨੇ ਕਿਹਾ ਵੀ ਰੱਬ ਦਾ ਭਾਣਾ ਮਿੱਠਾ ਕਰਕੇ ਮੰਨਿਆ, ਜਿੱਦਾਂ ਅੱਜ ਸ਼ਹੀਦੀ ਪੁਰਬ ਹੈ ਗੁਰੂ ਅਰਜਨ ਦੇਵ ਜੀ ਦਾ, ਉਹ ਵੀ ਕਹਿੰਦੇ ਤੇਰਾ ਕੀਆ ਮਿੱਠਾ ਲਾਗੇ, ਉਹਨਾਂ ਨੇ ਵੀ ਕਿਹਾ ਤੇਰਾ ਕੀਆ ਮਿੱਠਾ ਲਾਗੇ, ਕਣੀ ਧੁੱਪ ਮੀਂਹ ਸਾਰਾ ਉਹਨਾਂ ਨੇ ਸਿਆ, ਲੇਕਿਨ ਉਹਨਾਂ ਨੇ ਸੀ ਨਹੀਂ ਕੀਤੀ। ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗੀ ਕਿ ਤੁਸੀਂ ਕੰਗਨਾ ਨੂੰ ਹਿੰਦੁਸਤਾਨ ਤੋਂ ਪੁੱਛਣਾ ਚਾਹਾਂਗੀ ਕਿ ਕੰਗਨਾ ਨੂੰ ਤੁਸੀਂ ਆਪਣੇ ਬੱਚਿਆਂ ਨੂੰ ਕੰਗਨਾ ਆਦਰਸ਼ ਮੰਨ, ਮਤਲਬ ਕੰਗਨਾ ਨੂੰ ਆਦਰਸ਼ ਮੰਨ ਕੇ ਉਹ ਚੱਲਣ, ਤੇ ਤੁਸੀਂ ਇਹ ਚਾਹੋਗੇ? ਮੈਂ ਥੋੜਾ ਜਿਹਾ ਇੱਕ ਕੁਐਸਚਨ ਪੁੱਛਦੀ ਹਾਂ ਹਿੰਦੁਸਤਾਨ ਨੂੰ, ਵੀ ਤੁਹਾਡੇ ਬੱਚੇ ਕੰਗਨਾ ਨੂੰ ਆਦਰਸ਼ ਮੰਨ ਕੇ ਚੱਲਣ ਕੇ ਕੁਲਵਿੰਦਰ ਕੌਰ ਨੂੰ ਆਦਰਸ਼ ਮੰਨ ਕੇ ਚੱਲਣ? ਜੇ ਉਹ ਤੁਹਾਡੀਆਂ ਕੁੜੀਆਂ, ਜੇ ਕੋਈ ਉਹਨਾਂ ਨੂੰ ਕੁਛ ਕਹਿੰਦਾ, ਉਹ ਚੁੱਪ ਕਰਕੇ ਸਹਿ ਕੇ ਆ ਜਾਣ, ਕੁਛ ਵੀ ਨਾ ਕਹਿਣ, ਤੇ ਅੱਗੇ ਆ ਕੇ ਉਹ ਜਿਹੜੇ ਉਹਨਾਂ ਨੂੰ ਕੋਈ ਕੁਛ ਕਹੇਗਾ ਤਾਂ ਉਹਨਾਂ ਦੀ ਹਿੰਮਤ ਵੱਧ ਜਾਂਦੀ ਹੈ। ਜੇ ਅਸੀਂ ਆਪਣੀਆਂ ਮਾਵਾਂ ਭੈਣਾਂ ਨੂੰ ਕਰਾਟੇ ਤੇ ਇਹ ਸਿਖਾਉਂਦੇ ਹਾਂ, ਕਿਸ ਲਈ ਸਿਖਾਉਂਦੇ ਹਾਂ? ਆਪਣੀ ਰੱਖਿਆ ਲਈ ਸਿਖਾਉਂਦੇ ਹਾਂ, ਲੇਕਿਨ ਜੇ ਉਹਨਾਂ ਨੂੰ ਕੋਈ ਕੁਛ ਕਹੇਗਾ ਤੇ ਅਸੀਂ ਉਹ ਕੁੜੀਆਂ ਦੱਬੂ ਵਾਂਗੂ ਆ ਕੇ ਬੈਠ ਜਾਣਗੀਆਂ ਘਰ, ਤੇ ਸਾਡੇ ਇਸ ਲਈ ਸ਼ਰਮ ਦੀ ਗੱਲ ਹੈਗੀ, ਅਸੀਂ ਸ਼ਰਮਿੰਦਾ ਹੋ ਜਾਵਾਂਗੇ ਕਿ ਇਹ ਕਿਹਨੂੰ ਆਦਰਸ਼ ਮੰਨਣਾ ਚਾਹੀਦਾ। ਮੈਂ ਤੁਹਾਡੇ ਲਈ ਕੁਐਸਚਨ ਛੋੜ ਕੇ ਜਾ ਰਹੀ ਹਾਂ। ਠੀਕ ਹੈ ਮੈਮ, ਬਿਲਕੁਲ ਜਿਹੜੀਆਂ ਕਿ ਆਪਣੀ ਅਣਖ ਦੀ ਖਾਤਰ ਕੁਝ ਵੀ ਕਰਨ ਲਈ ਜਿਹੜਾ ਹੈਗਾ ਤਿਆਰ ਆ, ਉੱਥੇ ਉਹ ਆਪਣੀ ਨੌਕਰੀ ਦੀ ਪਰਵਾਹ ਨਹੀਂ ਕਰਦੀਆਂ, ਉੱਥੇ ਉਹ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੀਆਂ, ਤੇ ਨਾਲ ਦੀ ਨਾਲ ਜਿਹੜੀ ਕੌਮ ਨੂੰ ਤੁਸੀਂ ਖਾਲਿਸਤਾਨੀ ਕਹਿ ਕੇ ਬੁਲਾਉਂਦੇ ਹੋ, ਜੇਕਰ
ਲੰਗਰ ਲਗਾਉਣ ਨੂੰ ਲੰਗਰ ਲਗਾਉਣ ਵਾਲੀ ਕੌਮ ਨੂੰ ਤੁਸੀਂ ਖਾਲਿਸਤਾਨੀ ਕਹਿੰਦੇ ਹੋ ਤਾਂ ਹਾਂ ਅਸੀਂ ਸਾਰੇ ਹੀ ਖਾਲਿਸਤਾਨੀ ਹਾਂ। ਜੇਕਰ ਹੜਾਂ ਦੇ ਵਿੱਚ ਜਦੋਂ ਤੁਹਾਡੇ ਤੇ ਬਿਪਤਾ ਪੈਂਦੀ ਹੈ ਤਾਂ ਪੰਜਾਬੀ ਕੌਮ ਸਿੱਖ ਕੌਮ ਜਾਂ ਅੱਗੇ ਆਉਂਦੀ ਹੈ ਤਾਂ ਅਸੀਂ ਸਾਰੇ ਖਾਲਿਸਤਾਨੀ ਹਾਂ, ਰੋਟੀ ਖਵਾਉਂਦੇ ਹਾਂ। ਬਿਲਕੁਲ, ਇਹਦਾ ਨਟਸ਼ਲ ਜਿਹੜਾ ਇੱਕ ਚੀਜ਼ ਹੈ ਜੀ, ਕਿਉਂਕਿ ਗੁਰਬਾਣੀ ਸਾਨੂੰ ਕਹਿੰਦੀ ਆ ਸਿਮਲ ਰੁੱਖ ਸਰਾਇਰਾ ਅਤ ਦੀਰਘ ਆਤਮਾ ਚ ਹੋਏ ਜੇ ਆਵੇ ਆਸ ਤਰ ਜਾਏ ਨਿਰਾਸ਼ਾ ਤਤ ਫਲ ਫੀਕੇ ਫੁੱਲ ਬਕੇ ਕੰਮ ਨਾ ਆਵੇ ਪਤ ਮਿੱਠਤ ਨੀਵੀ ਨਾਨਕਾ ਗੁਣ ਚ ਲਿਆ ਗਿਆ ਤਤ। ਜੇਕਰ ਕੰਗਣਾ ਨੇ ਮਿੱਠੇ ਸ਼ਬਦਾਂ ਦੇ ਰਾਹੀਂ ਪੰਜਾਬ ਦੇ ਲਈ ਦੋ ਸ਼ਬਦ ਬੋਲੇ ਹੁੰਦੇ ਤਾਂ ਅਜਿਹੀ ਜਿਹੜੀ ਹੈਗੀ ਨੌਬਤ ਆਉਂਦੀ ਹੀ। ਠੀਕ ਹੈ ਮਿੱਕੀ ਸਰ, ਤੁਹਾਡੇ ਤੋਂ ਇੱਕ ਆਖਰੀ ਸਵਾਲ ਲਵਾਂਗੇ ਕਿ ਜਦੋਂ ਮੈਂ ਗੀਤ ਗਾ ਰਹੇ ਸੀਗੇ ਤਾਂ ਤੁਸੀਂ ਬੜੇ ਸਮਾਈਲ ਕਰ ਰਹੇ ਸੀਗੇ, ਕਿਸ ਤਰ੍ਹਾਂ ਮਤਲਬ ਕਿਉਂ ਇਸ ਤਰ੍ਹਾਂ ਦਾ ਲੱਗ ਰਿਹਾ ਸੀ ਗੀਤ 'ਚ ਤੁਹਾਨੂੰ ਤਾਂ ਕੀ ਨਜ਼ਰ ਆ ਰਿਹਾ ਸੀਗਾ? ਪੰਜਾਬ ਕੀ ਧਰਤੀ ਕੇ ਅੰਦਰ ਹਰ ਬੱਚੇ ਚਾਹੇ ਆਗੇ ਜਨਮਨੇ ਵਾਲਾ ਹੋ ਜਾਂ ਜਨਮ ਚੁੱਕਾ ਹੈ, ਹਰ ਬੱਚੇ ਕੋ ਉੱਪਰ ਵਾਲੇ ਕਾ ਦੇਨ ਹੈ। ਪੱਕਾ ਵੋ ਕਲਾਕਾਰ ਹੈ, ਪੱਕਾ ਵੋ ਵੀਰਤਾ ਹੈ, ਪੱਕਾ ਵੋ ਸ਼ੂਰਤਾ ਹੈ, ਪੱਕਾ ਵੋ ਦਾਨੀ ਹੈ, ਪੱਕਾ ਵੋ ਮਦਦਗਾਰ ਹੈ। ਤੋ ਯੇ ਧਰਤੀ ਐਸਾ ਇੱਕ ਧਰਤੀ ਹੈ, ਯਹਾਂ ਕਾ ਪਾਨੀ, ਯਹਾਂ ਕਾ ਕਲਚਰ, ਯਹਾਂ ਕਾ ਰਹਿਣ ਸਹਿਣ, ਯਹਾਂ ਆ ਕੇ ਦੇਖਨੇ ਕੇ ਬਾਅਦ ਮੁਝੇ ਲੱਗ ਗਿਆ ਕਿ ਤਭੀ ਮੈਂ ਮੈਮ ਕੋ ਮੈਮ ਕੀ ਜੋ ਪੰਜਾਬੀ ਸੌਂਗ ਕੇ ਲਈ ਹੱਸ ਵੀ ਰਹਾ ਥਾ। ਔਰ ਦੂਸਰੀ ਬਾਤ ਹੈ ਕਿ ਉਨਕੇ ਉਸ ਸੌਂਗ ਕੇ ਮੀਨਿੰਗ ਵੀ ਹੈ, ਐਸਾ ਨਹੀਂ ਹੈ ਕਿ ਜੋ ਮੈਮ ਨੇ ਕਿਹਾ ਸਹੀ ਕਿਹਾ ਕਿ ਅਗਰ ਗਲਤ ਕੰਮ ਕਰੋਗੇ ਦੋ ਨੰਬਰ ਕੇ ਪੈਸੇ ਕੇ ਸਾਥ ਉਹ ਘਰ ਪੇ ਬਰਕਤ ਨਹੀਂ ਆਏਗਾ, ਜੋ ਪੰਜਾਬ ਕੇ ਅੰਦਰ ਬਰਕਤ ਕਾ ਖਾਨਾ ਹੋਤਾ ਹੈ। ਤੋ ਮੈਂ ਇਹ ਜਾਣਤਾ ਹੂੰ। ਔਰ ਗਾਣੇ ਕੇ ਰਿਲੇਟਡ ਤੋ ਮੈਂ ਬੋਲ ਦਿਆ, ਅਬ ਮੈਂ ਵੋ ਇੱਕ ਫੌਜੀ ਹੋਣੇ ਕੇ ਨਾਤੇ ਇੱਕ ਬਾਤ ਕਹਿਣਾ ਚਾਹਤਾ ਹੂੰ। ਆਖਿਰ ਮੈਂ ਜਬ ਇੱਕ ਫੌਜੀ ਵਰਦੀ ਪਹਿਨਤਾ ਹੈ, ਉਸ ਵਰਦੀ ਕੋ ਅਗਰ ਕੋਈ ਵੀ ਸਾਹਮਣੇ ਸੇ ਅਗਰ ਹੱਥ ਲਗਾਤਾ ਹੈ ਯਾ ਧੱਕਾ ਲਗਾਤਾ ਹੈ ਯਾ ਡਿਊਟੀ ਕੇ ਦੌਰਾਨ ਡਿਸਟਰਬ ਕੀਆ, ਜੈਸੇ ਕਿ ਸੀਐਸਐਫ ਕੇ ਕੁਲਵਿੰਦਰ ਕੌਰ ਮੈਡਮ ਕੋ, ਉਸ ਲੇਡੀ ਨੇ ਪੱਕਾ ਹੱਥ ਲਗਾਇਆ ਹੋਗਾ ਯਾ ਧੱਕਾ ਲਗਾਇਆ ਹੋਗਾ ਯਾ ਕੋਪਰੇਟ ਨਹੀਂ ਕੀਆ ਹੋਗਾ ਯਾ ਕੁਛ ਤੋ ਕੁਛ ਗੁਸਤਾਖੀ ਕੀਆ ਹੋਗਾ। ਜਬ ਤੱਕ ਹੱਥ ਨਹੀਂ ਉੱਠਤਾ ਹੈ, ਆਪ ਖੁਦ ਦੇਖ ਲੀਜੀਏ ਕੋਈ ਨਾਰਮਲ ਡਿਊਟੀ ਕਰਨੇ ਵਾਲਾ ਹੱਥ ਕਿਉਂ ਉਠਾਏਗਾ? ਤੋ ਯਹਾਂ ਪੇ ਕੰਗਨਾ ਕਾ 99.99% ਇਸਕਾ ਹੀ ਗਲਤੀ ਹੈ। ਇਸਕੋ ਮੈਂ ਕਹਿਣਾ ਚਾਹਤਾ ਹੂੰ, ਚਾਹੇ ਵੋ ਇਸਕੇ ਜੋ ਸਿੱਟ ਹੈ ਜੋ ਵੀ ਹੈ ਯਾ ਮੈਂਬਰ ਹੈ ਯਾ ਪ੍ਰੋਸੀਡਿੰਗ ਆਫਿਸਰ ਹੈ, ਇਸ ਚੀਜ਼ ਕੋ ਗੌਰ ਸੇ ਦੇਖਣਾ ਚਾਹੀਏ। ਅਗਲਾ 16 ਸਾਲ ਕੇ ਆਸ ਪਾਸ ਸਰਵਿਸ ਮੈਂ ਪਹੁੰਚ ਗਈ, ਜਬ ਜਬ ਲਾਸਟ ਕੀ ਡਿਊਟੀ ਕੇ ਦੌਰਾਨ ਵੋ ਆਪਣੀ ਨਿਯਮਤ ਔਰ ਸ਼ਾਂਤੀ ਨਾਲ ਡਿਊਟੀ ਕਰਨਾ ਚਾਹਤਾ, ਕਿਉਂਕਿ ਮੈਂ ਇਸ ਰਾਸਤੇ ਸੇ ਮੈਂ ਜਾ ਚੁੱਕਾ ਹੂੰ। ਅਭੀ ਕੰਗਨਾ ਕੋ ਕਹਤੇ ਲੀਡਰ ਹੈ, ਲੀਡਰਸ ਦੇ ਨੋ ਦਵੇ ਦੇ ਕੈਨ ਗੋ ਦਵੇ ਦੇ ਕੈਨ ਸ਼ੋ ਦਵੇ, ਵੋ ਲੀਡਰ ਨਹੀਂ ਹੈ, ਵੋ ਰਾਸਤਾ ਵੋ ਜਾਣਤੀ ਨਹੀਂ ਹੈ, ਵੋ ਨਾ ਰਾਸਤਾ ਮੈਂ ਜਾ ਸਕਤੀ ਹੈ ਨਾ ਦਿਖਾ ਸਕਤੀ। ਮਗਰ ਕੁਲਵਿੰਦਰ ਕੌਰ ਜੋ ਇਹ ਮੈਡਮ ਹੈ, ਜੋ ਹਮਾਰੇ ਕੁਲਵਿੰਦਰ ਕੌਰ ਮੈਡਮ ਹੈ, ਵੋ ਟ੍ਰੇਨਿੰਗ ਕਰ ਚੁੱਕੀ ਹੈ, ਉਸਕੋ ਸਭਿਅਤਾ ਪਤਾ ਹੈ, ਉਸਕੋ ਡਿਊਟੀ ਪਤਾ ਹੈ, ਵੋ ਰਾਸਤਾ ਜਾਣ ਚੁੱਕੀ ਹੈ, ਵੋ ਰਾਸਤਾ ਦਿਖਾ ਸਕਤੀ ਹੈ, ਵੋ ਰਾਸਤੇ ਸੇ ਵੋ ਜਾ ਰਹੀ ਹੈ। ਠੀਕ ਹੈ, ਇਸੀ ਕੇ ਵਜ੍ਹਾ ਸੇ ਮੁਝੇ ਪੂਰਾ ਵਿਸ਼ਵਾਸ ਹੈ, ਕੰਗਨਾ ਜਬ ਤੱਕ ਉਨਕੇ ਸਾਥ ਮਿਸਬਿਹੇਵ ਨਹੀਂ ਕੀਆ ਤਬ ਤੱਕ ਵੋ ਆਪਣੀ ਹੱਥ ਉਠਾਈ ਨਹੀਂ ਹੈ। ਜੈ ਹਿੰਦ, ਜੈ ਜਵਾਨ, ਜੈ ਕਿਸਾਨ, ਵੰਦੇ ਮਾਤਰਮ। ਥੈਂਕ ਯੂ ਸਰ, ਥੈਂਕ ਯੂ।